जस टीवी देख रहे हो तुसी, मैं केपी सिंह टू द पॉइंट में तुहाडा स्वागत करदा। पंजाब दे विच्चों पंथक सियासत है वह निकल के हरियाणा दे विच इस तरीके दाखल होने की कोशिश विच है कि यह मामला 6 साल पहला इहो जिहा मगिया सीगा ते हुण उस ते कहिंदे आ मोहर लगनी शुरू हो गई है। पर पंथक सियासत का मामला है जां पंथक मसलियां का मामला है जां गुरद्वारा प्रबंधन का मामला हैगा, इस नूं समझना पवेगा। जथेदार बलजीत सिंह दादूवाल जिहड़े कि हुण हरियाणा सिख गुरुद्वारा मैनेजमेंट कमेटी के प्रधान बने हैं, 2 वोटां के फर्क नाल जिते है। ये 2 वोटां के फर्क नाल जितने SGPC ने की भूमिका निभाई, सरकार की की भूमिका रही ते सियासत की की भूमिका रही है, बहुत सारे सवाल है। पर इन्हां सवालों के विचाले कि ये हरियाणा सिख गुरुद्वारा मैनेजमेंट कमेटी सिर्फ नाम की कमेटी तो नहीं बन के रह जाएगी, इन्हां दे प्रधान है नाम के प्रधान बन के तो नहीं रह जाएंगे, इन्हां अगे किहड़े किहड़े चैलेंज है वह सारे सवाल होणगे, क्योंकि मामला कोर्ट विच भी विचाराधीन है। इस करके असीं इक्को सवाल पुछांगे, दादूवाल अगे किहड़े चैलेंज। खुद बलजीत सिंह दादूवाल साडे नाल मौजूद है कि बलजीत सिंह दादूवाल प्रचारक ने, सिख प्रचारक ने, उस तो बाद मतवादी जथेदार रहे तो उन्होंने उहदा त्याग दिता, तो उस तो बाद कार्यकारी प्रधान बने हरियाणा सिख गुरुद्वारा मैनेजमेंट कमेटी के एडहॉक के, तो हुण प्रधान बने ने हरियाणा सिख गुरुद्वारा मैनेजमेंट कमेटी के। बलजीत सिंह दादूवाल जी बहुत स्वागत है सर तुहाडा। धन्यवाद जी KP सिंह जी, तुहाडा तुहाडे टीवी चैनल दा उते सारे स्रोतियां दा, सारयां नूं वाहिगुरू जी का खालसा वाहिगुरू जी की फतेह जी। चलो दादूवाल साहब तुहाडी फतेह कबूल है जी। दादूवाल साहब बड़े छोटे छोटे सवाल होणगे ते मैं उम्मीद करदा संखेप विच तुसीं जवाब भी दोगे उन्हां दा। दादूवाल साहब मैं पहला सवाल ये सर कर रहा सी, बड़ा सीधा सवाल है कि ये सिर्फ एक नाम की कमेटी बन के तो नहीं रह जूगी, क्योंकि तुहाडे कोल प्रबंधन कोई ज़्यादा नहीं हैगा, किहड़े किहड़े गुरुद्वारे दे दस दो, चिबरहेड़ी चीका इस तो अलावा कुछ होर? देखो गुरुद्वारा साहब पास है 6वीं ते 9वीं चीका, गुरुद्वारा थड़ा साहब पास है 9वीं है झिबरहेड़ी जमुना नगर, गुरुद्वारा ड्योढ़ी साहब है, गुरुद्वारा बनी बदरपुर साहब है, ये सारे इतिहासक गुरुद्वारा साहब ने जिहड़ा हरियाणा सिख गुरुद्वारा प्रबंधक कमेटी के प्रबंध हेठा। कुल किन्ने गुरुद्वारा साहिबान ने जी दादूवाल साहब? 5 जिस वेले हरियाणा कमेटी बनी सी उस तो बाद जदों गुरुद्वारियां दी सेवा संभालण दा काम आरंभिया सी तां 5 गुरुद्वारियां दा प्रबंध ही अजे आया सी जदों के सुप्रीम कोर्ट ने स्टेटस को कर दिता सी, बाकी सारे गुरुद्वारियां ते SGPC आ और इन्हां 5 दे उत्ते हरियाणा कमेटी जिहड़ी आ सेवा संभाल कर रही है। दादूवाल साहब तुहानूं मुबारकां किन्नियां दित्तियां जाण? हिमाचल राजस्थान बॉम्बे तेलंगाना और दुनिया भर दे विचों तुसी हैरान होंगे कि विदेशां दे विच भी लड्डू वंड के संगतां ते फोटोआं भेज रही ने, तो यह जिहड़ियां वधाईयां ने मैनूं तां पूरे संसार दे विचों संगतां दे वल्लों आ रही ने, तुसी जिन्नियां देणियां तुहाडी मर्जी है। ਵਧਾਈਆਂ ਵਿੱਚ ਕੀ ਕਿਹਾ ਜਾ ਰਿਹਾ ਦਾਦੂਵਾਲ ਸਾਹਿਬ? ਵਧਾਈਆਂ ਵਿੱਚ ਇਹ ਕਿਹਾ ਜਾ ਰਿਹਾ ਕਿ ਤੁਸੀਂ SGPC ਨਾਲ ਸਿੱਧਾ ਮੱਥਾ ਲਾ ਲਿਆ, ਜਾਂ ਇਹ ਕਿਹਾ ਜਾ ਰਿਹਾ ਕਿ ਸਿੱਖ ਵੋਟ ਬੈਂਕ ਹੈ ਜਿਹੜਾ ਤੁਸੀਂ ਵੰਡਤਾ ਹਰਿਆਣੇ ਦੇ ਵਿੱਚ, ਕੀ ਕਿਹਾ ਜਾ ਰਿਹਾ? ਉਹਨਾਂ ਵਧਾਈਆਂ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਬਾਦਲਾਂ ਦੇ ਜਿਹੜਾ ਹੈਗਾ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ ਤੁਸੀਂ ਹਰਿਆਣਾ ਕਮੇਟੀ ਦੀ ਜਿਹੜੀ ਵਾਗਡੋਰ ਸੰਭਾਲੀ ਹੈ, ਤੁਸੀਂ ਹਰਿਆਣੇ ਦੇ ਵਿੱਚੋਂ ਬਾਦਲਾਂ ਦਾ ਜਿਹੜਾ ਇੱਕ ਵਾਰੀ ਪੈਰੋ ਖਾੜ ਦਿੱਤੇ ਆ, ਤੇ ਸਾਨੂੰ ਪੂਰੀ ਆਸ ਬੱਝੀ ਹੈ ਕਿ ਦਿੱਲੀ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਜਿਹੜੇ ਉਹਨਾਂ ਕਬਜ਼ੇ ਜਮਾਏ ਹੋਏ ਆ ਸਾਡੇ ਪਾਵਨ ਤਖਤਾਂ ਤੇ ਤੇ ਕਮੇਟੀ ਦੇ ਉੱਪਰ, ਵੀ ਉਹਨੂੰ ਅਖਾੜਨ ਦੇ ਵਿੱਚ ਵੀ ਤੁਸੀਂ ਸੰਗਤਾਂ ਦੇ ਸਹਿਯੋਗ ਨਾਲ ਸਫਲ ਹੋਗੇ, ਇਸ ਗੱਲ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ। ਦਾਦੂਵਾਲ ਸਾਹਿਬ ਸਵਾਲ ਇਹ ਹੈਗਾ ਕਿ ਜਿਸ ਤਰੀਕੇ ਨਾਲ SGPC ਦੇ ਉੱਤੇ ਨੁਮਾਇੰਦੇ ਹੈਗੇ ਆ, ਉਹਨਾਂ ਨੇ ਤੁਹਾਡੇ ਅਗੇਂਸਟ ਵੋਟ ਪਾਈ ਹੈ ਜੀ, ਉਹ ਕਿੰਨੇ ਮੈਂਬਰ ਆ ਸਰ ਜਿਨ੍ਹਾਂ ਨੇ ਤੁਹਾਡੇ ਅਗੇਂਸਟ ਵੋਟ ਪਾਈ ਹੈ? ਦੇਖੋ ਜਦੋਂ ਹਰਿਆਣਾ ਕਮੇਟੀ ਨੋਮੀਨੇਟ ਹੋਈ ਸੀ ਉਸ ਦੇ ਵਿੱਚ 4 ਮੈਂਬਰ ਜਿਹੜੇ ਸੀ ਉਹ ਹਰਿਆਣਾ ਸਰਕਾਰ ਵੱਲੋਂ ਇੱਧਰ ਆ ਗਏ ਸੀ, ਨੋਮੀਨੇਟ ਹੋ ਗਏ ਸੀਗੇ, SGPC ਦੇ ਇਲੈਕਟਡ ਮੈਂਬਰ ਸੀ ਜਿਹੜੇ 11 ਵਿੱਚੋਂ 4 ਆ ਗਏ ਸੀ ਇੱਧਰ, ਔਰ ਜਿਸ ਵੇਲੇ ਸੁਪਰੀਮ ਆਪਣਾ ਕੋਰਟ ਦਾ ਫੈਸਲਾ ਆਇਆ ਸੀ ਸਹਿਜਧਾਰੀ ਮਸਲੇ ਵਾਲਾ, ਮੁੜ ਕੇ ਉਹ ਹਰਿਆਣਾ ਕਮੇਟੀ ਨੂੰ ਛੱਡ ਕੇ ਤੇ SGPC ਦੀ ਜਾ ਕੇ ਸਹੁੰ ਚੁੱਕ ਲਈ ਸੀਗੀ, ਔਰ ਉਹਨਾਂ ਨੇ ਜਿਹੜਾ ਸੀ ਉਸ ਤੋਂ ਬਾਅਦ ਕਦੇ ਵੀ ਹਰਿਆਣਾ ਕਮੇਟੀ ਦੇ ਕਿਸੇ ਕਾਰਵਾਈ ਦਾ ਹਿੱਸਾ ਨਹੀਂ ਰਹੇ, ਪਰ ਮੇਰੇ ਖਿਲਾਫ ਵੋਟ ਪਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਸਪੈਸ਼ਲ ਡਿਊਟੀ ਲਗਾਈ ਉਹਨਾਂ ਦੀ, ਤੇ ਸਾਰਿਆਂ ਤੋਂ ਪਹਿਲਾਂ ਵੋਟਿੰਗ ਜਿਹੜੀ ਸੀ 10 ਵਜੇ ਸ਼ੁਰੂ ਹੋਣੀ ਸੀ ਤੇ ਉਹ 8 ਵਜੇ ਹੀ ਜਾ ਕੇ ਗੁਰਦੁਆਰਾ ਸਾਹਿਬ ਵਿਖੇ ਬੈਠ ਗਏ ਸੀ ਵੀ ਆਪਾਂ ਦਾਦੂਵਾਲ ਨੂੰ ਹਰਾ ਕੇ ਇੱਥੋਂ ਨਿਕਲਣਾ, ਡਿਊਟੀ ਜਿਹੜੀ ਸੀ ਬਾਦਲ ਪਰਿਵਾਰ ਵੱਲੋਂ ਲੱਗੀ ਸੀ। ਉਹਨਾਂ ਨੇ 3 ਮੈਂਬਰ ਜਿਹੜੇ ਸੀ ਉਹ
ਆਪਣਾ ਐਸਜੀਪੀਸੀ ਦੇ ਕਿਉਂਕਿ ਇੱਕ ਮੈਂਬਰ ਅਸਤੀਫਾ ਦੇ ਗਿਆ ਸੀ ਤੇ ਉਹਦਾ ਅਸਤੀਫਾ ਮਨਜ਼ੂਰ ਹੋ ਚੁੱਕਾ ਸੀਗਾ ਪਰ ਬਾਕੀ ਜਿਹੜੇ ਮੈਂਬਰ ਸੀਗੇ ਉਹ ਸਿੱਧ ਨਾ ਤਾਂ ਅਸਤੀਫਾ ਸੀਗਾ ਪਰ ਛੱਡ ਕੇ ਚਲੇ ਗਏ ਸੀਗੇ ਐਸਜੀਪੀਸੀ ਹਾਊਸ ਦੇ ਮੈਂਬਰ ਬਣ ਗਏ ਸੀ ਕਦੇ ਵੀ ਇੱਥੇ ਕਾਰਵਾਈ ਦਾ ਹਿੱਸਾ ਨਹੀਂ ਰਹੇ ਸੀ ਉਹਨਾਂ ਦੀਆਂ ਵੋਟਾਂ ਜਿਹੜੀਆਂ ਭੁਗਤਾਈਆਂ ਗਈਆਂ ਤੇ ਦੋ ਵੋਟਰ ਉਹ ਸਨ ਜਿਨ੍ਹਾਂ ਚੋਂ ਇੱਕ ਕਦੇ ਵੀ ਕਾਰਵਾਈ ਦਾ ਹਿੱਸਾ ਨਹੀਂ ਰਹੇ ਤੇ ਇੱਕ ਤੇ ਚਰਿੱਤਰਹੀਨਤਾ ਦੇ ਦੋਸ਼ ਲੱਗੇ ਔਰ ਸਿੱਧ ਪਾਏ ਗਏ ਸੀ ਪੰਜ ਵੋਟਾਂ ਜਿਹੜੀਆਂ ਸੀ ਗਲਤ ਭੁਗਤਾ ਕੇ ਵੀ ਫਿਰ ਵੀ ਜਿਹੜਾ ਬਾਦਲ ਕਿਉਂਕਿ ਝੀਂਡਾ ਦੇ ਨਾਲ ਜਦੋਂ ਐਸਜੀਪੀਸੀ ਦੇ ਜਿਹੜੇ ਬਾਦਲਾਂ ਦੇ ਮੈਂਬਰ ਉਹਨਾਂ ਦੀ ਮੀਟਿੰਗ ਹੋ ਗਈ ਸੀ ਤਾਂ ਉਹਨਾਂ ਨੇ ਪੂਰੀ ਝੀਂਡਾ ਦੀ ਸਪੋਰਟ ਕਰ ਦਿੱਤੀ ਸਰਦਾਰ ਜਗਦੀਸ਼ ਸਿੰਘ ਝੀਂਡਾ ਦੀ ਤੇ ਉਹਨਾਂ ਨੇ ਵੀ ਕੇਵਲ ਚੋਣ ਜਿੱਤਣ ਵਾਸਤੇ ਅਸੂਲਾਂ ਨਾਲ ਸਿਧਾਂਤਾਂ ਨਾਲ ਸਮਝੌਤਾ ਕਰਕੇ ਜਿਨ੍ਹਾਂ ਦੇ ਖਿਲਾਫ ਹਰਿਆਣਾ ਕਮੇਟੀ ਬਣਾਈ ਸੀਗੀ ਪ੍ਰਬੰਧ ਛਡਾਇਆ ਸੀ ਉਹਨਾਂ ਕੋਲ ਉਹਨਾਂ ਦੇ ਨਾਲ ਹੀ ਸਮਝੌਤਾ ਕਰ ਗਏ ਇਸ ਤਰ੍ਹਾਂ ਪੰਜ ਵੋਟਾਂ ਜਿਹੜੀਆਂ ਸੀ ਉਹ ਰੋਂਗ ਗਲਤ ਭੁਗਤੀਆਂ ਅਸਲ ਜਿੱਤ ਜਿਹੜੀ ਆ ਉਹ 12 ਤੇ 19 ਦੇ ਹਿਸਾਬ ਨਾਲ 7 ਵੋਟਾਂ ਤੇ ਹੋਈ ਆ ਪਰ ਜਿਸ ਤਰੀਕੇ ਨਾਲ ਚੋਣ ਅਧਿਕਾਰੀ ਨੇ ਜਿਹੜਾ ਸਾਡਾ ਪ੍ਰਾਈਵੇਟ ਦਫ਼ਤਰ ਸੈਕਟਰੀ ਲਾਇਆ ਗਿਆ ਸੀ ਉਹ ਵੀ ਵਨ ਸਾਈਡਡ ਉਹਨੇ ਪੱਖਪਾਤ ਨਾਲ ਕੰਮ ਕੀਤਾ ਉਹਨੇ ਵੀ ਉਹਨਾਂ ਵੋਟਾਂ ਨੂੰ ਰੋਕਿਆ ਨਹੀਂ ਇਸ ਕਰਕੇ 5 ਵੋਟਾਂ ਜਿਹੜੀਆਂ ਰੌਂਗ ਭੁਗਤਾ ਕੇ ਵੀ ਫਿਰ ਵੀ ਬਾਦਲਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਇੱਕ ਥੋੜ੍ਹਾ ਜਿਹਾ ਮੈਨੂੰ ਸਾਫ਼ ਕਰ ਦਿਓ ਝੀਂਡਾ ਗਰੁੱਪ ਤੁਹਾਡੇ ਨਾਲ ਖੜਾ ਸੀ ਨਲਵੀ ਗਰੁੱਪ ਤੁਹਾਡੇ ਨਾਲ ਖੜਾ ਸੀ ਸਰਕਾਰ ਤੁਹਾਡੇ ਨਾਲ ਖੜੀ ਸੀ ਜਾਂ ਨਹੀਂ ਦੇਖੋ ਇਹਦੇ ਵਿੱਚ ਇਹ ਸੀ ਕਿ ਸਰਦਾਰ ਜਗਦੀਸ਼ ਸਿੰਘ ਝੀਂਡਾ ਜਿੱਦਣ ਮੈਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਸੀ ਉਦੋਂ ਤਾਂ ਸਾਰਿਆਂ ਨੇ ਇਕੱਠੇ ਹੋ ਕੇ ਉਦੋਂ ਕੋਈ ਗਰੁੱਪਬਾਜ਼ੀ ਨਹੀਂ ਸੀ ਨਾ ਨਲਵੀ ਗਰੁੱਪ ਨਾ ਝੀਂਡਾ ਗਰੁੱਪ ਸਾਰਿਆਂ ਨੇ ਧੱਕੇ ਦੇ ਨਾਲ ਮੇਰੇ ਮਨਾ ਕਰਨ ਦੇ ਬਾਵਜੂਦ ਮੈਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਸੀ ਪਰ ਉਸ ਤੋਂ ਬਾਅਦ ਇੱਕ ਹਫ਼ਤਾ ਸਰਦਾਰ ਝੀਂਡਾ ਸਾਹਿਬ ਚੁੱਪ ਰਹੇ ਤੇ 18 ਤਰੀਕ ਨੂੰ ਜਦੋਂ ਉਹਨਾਂ ਦੀ ਬਾਦਲ ਪਰਿਵਾਰ ਦੇ ਇੱਕ ਮੈਂਬਰ ਐਸਜੀਪੀਸੀ ਮੈਂਬਰ ਨਾਲ ਮੁਲਾਕਾਤ ਹੋਈ ਉਸ ਤੋਂ ਬਾਅਦ ਉਹ ਬਿਆਨਬਾਜ਼ੀ ਤੇ ਧੜੇਬਾਜ਼ੀ 'ਚ ਪਏ ਸੀ ਇਸ ਕਰਕੇ ਉਹ ਤਾਂ ਵੱਖਰੇ ਹੋ ਗਏ ਸਨ ਜਿਹੜੇ ਨਲਵੀ ਸਾਹਿਬ ਸੀ ਉਹ ਸਾਡੇ ਨਾਲ ਸਨ ਪਹਿਲੇ ਦਿਨ ਤੋਂ ਹੀ ਤੇ ਉਹਨਾਂ ਨੇ ਆਪਣਾ ਜਿਹੜਾ ਸਮਰਥਨ ਸਾਨੂੰ ਦਿੱਤਾ ਸੀ ਜਿਹੜਾ ਸਰਕਾਰ ਸੀ ਸਰਕਾਰ ਨੇ ਉੱਥੇ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਉਹਨਾਂ ਨੇ ਪ੍ਰਬੰਧ ਜਿਹੜਾ ਸੀਗਾ ਉੱਥੇ ਚੋਣਾਂ ਦਾ ਬਹੁਤ ਵਧੀਆ ਤਰੀਕੇ ਨਾਲ ਕਰਾਇਆ ਸੀ ਕਿ ਜਿੱਥੇ ਚੋਣਾਂ ਸੀ ਸਿਰਫ ਮੈਂਬਰਾਂ ਦੀ ਐਂਟਰੀ ਸੀ ਬਾਕੀ ਕਿਸੇ ਦੀ ਨਹੀਂ ਸੀ ਪਹਿਲਾਂ ਸਾਨੂੰ ਪੂਰਾ ਖਦਸ਼ਾ ਲੱਗ ਰਿਹਾ ਸੀਗਾ ਕਿ ਜਿਸ ਤਰ੍ਹਾਂ ਵੋਟਾਂ ਭੁਗਤ ਰਹੀਆਂ ਨੇ ਜਿਸ ਤਰੀਕੇ ਦੇ ਨਾਲ ਰੌਂਗ ਵੋਟਾਂ ਵੀ ਸਰਕਾਰ ਜਿਹੜੀ ਆ ਸ਼ਾਇਦ ਕਿਉਂਕਿ ਬੀਜੇਪੀ ਦੇ ਨਾਲ ਸਮਝੌਤਾ ਹੈ ਅਕਾਲੀ ਦਲ ਬਾਦਲ ਦਾ ਸੈਂਟਰ ਦੇ ਵਿੱਚ ਵੀ ਭਾਵੇਂ ਕਿ ਹਰਿਆਣਾ 'ਚ ਨਹੀਂ ਹੈ ਹਰਿਆਣੇ 'ਚ ਤਾਂ ਉਹ ਵੱਖਰੇ ਭੁਗਤੇ ਆ ਇੱਥੇ ਐਨਐਲਓ ਦੇ ਨਾਲ ਭੁਗਤੇ ਆ ਪਰ ਜਿਸ ਤਰੀਕੇ ਦੇ ਨਾਲ ਜਿਹੜਾ ਹੋਇਆ ਸਾਰੀ ਕਾਰਵਾਈ ਹੋਈ ਆ ਉਸ ਤੋਂ ਸਾਨੂੰ ਜਿਹੜਾ ਸਪਸ਼ਟ ਹੋ ਗਿਆ ਕਿ ਨਿਰਪੱਖਤਾ ਦੇ ਨਾਲ ਜਿਹੜੀਆਂ ਵੋਟਾਂ ਨੇ ਉਹ ਪਈਆਂ ਨੇ ਸਰਕਾਰ ਤੁਹਾਡੀ ਪਿੱਠ ਤੇ ਖੜੀ ਸੀ ਦਾਦੂਵਾਲ ਸਾਹਿਬ ਸਰਕਾਰ ਵੱਲੋਂ ਮੁਬਾਰਕਾਂ ਆਈਆਂ ਆ ਸਰਕਾਰ ਵੱਲੋਂ ਹੀ ਨਹੀਂ ਮੈਨੂੰ ਸਾਰਿਆਂ ਵੱਲੋਂ ਸਾਬਕਾ ਸਰਕਾਰ ਵੱਲੋਂ ਵੀ ਆਈਆਂ ਸਰਕਾਰ ਵੱਲੋਂ ਵੀ ਆਈਆਂ ਸਾਰਿਆਂ ਨੇ ਮੈਨੂੰ ਵਧਾਈ ਦਿੱਤੀ ਹੈ ਜਿੰਨੀਆਂ ਵੀ ਪਾਰਟੀਆਂ ਇੱਥੇ ਕੰਮ ਕਰਦੀਆਂ ਨੇ ਚਾਹੇ ਉਹ ਬਹੁਜਨ ਸਮਾਜ ਪਾਰਟੀ ਹੈ ਐਨਐਲਓ ਹੈ ਦੂਜੀਆਂ ਵੀ ਜਿੰਨੀਆਂ ਪਾਰਟੀਆਂ ਨੇ ਸਰਕਾਰ ਬੀਜੇਪੀ ਦੀ ਹੈ ਨਾਲ ਉਹਨਾਂ ਦੇ ਜੇਜੇਪੀ ਹੈ ਪਰ ਸਾਰਿਆਂ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਤੇ ਮੈਨੂੰ ਸਾਰਿਆਂ ਵੱਲੋਂ ਹੀ ਮੁਬਾਰਕਾਂ ਆਈਆਂ ਨੇ ਤੁਸੀਂ ਬੜਾ ਡਿਪਲੋਮੈਟਿਕ ਜਿਹਾ ਜਵਾਬ ਦੇ ਰਹੇ ਦਦੂਵਾਲ ਸਾਹਿਬ ਮੈਂ ਬੜਾ ਸਟੇਟ ਸਵਾਲ ਕਰਦਾ ਹਾਂ ਖੱਟਰ ਸਾਹਿਬ ਵੱਲੋਂ ਮੁਬਾਰਕਾਂ ਆਈਆਂ ਹੁੱਡਾ ਸਾਹਿਬ ਵੱਲੋਂ ਮੁਬਾਰਕਾਂ ਆਈਆਂ ਸਾਰਿਆਂ ਵੱਲੋਂ ਮੁਬਾਰਕਾਂ ਆਈਆਂ ਜੀ ਸਾਰਿਆਂ ਦੇ ਵੱਲੋਂ ਖੱਟਰ ਸਾਹਿਬ ਦਾ ਫੋਨ ਆਇਆ ਨਹੀਂ ਸਾਰਿਆਂ ਵੱਲੋਂ ਮੁਬਾਰਕਾਂ ਜਦੋਂ ਆ ਗਈਆਂ ਫੋਨ ਤਾਂ ਪਿੱਛੇ ਰਹਿ ਜਾਂਦੇ ਜਦੋਂ ਮੁਬਾਰਕਾਂ ਹੀ ਆ ਗਈਆਂ ਤੁਹਾਨੂੰ ਆ ਗੁਲਦਸਤਿਆਂ ਦੇ ਢੇਰ ਲੱਗੇ ਪਏ ਆ ਸਾਰਿਆਂ ਦੇ ਨੁਮਾਇੰਦੇ ਵੀ ਮੇਰੇ ਕੋਲ ਆਏ ਆ ਸਾਰਿਆਂ ਨੇ ਮੁਬਾਰਕਾਂ ਜਿਹੜੀਆਂ ਸਰਕਾਰ ਹੈ ਸਾਬਕਾ ਸਰਕਾਰ ਹੈ ਤੇ ਜਿੰਨੀਆਂ ਪਾਰਟੀਆਂ ਸਰਕਾਰ 'ਚ ਨਹੀਂ ਵੀ ਰਹੀਆਂ ਹਰਿਆਣਾ 'ਚ ਕੰਮ ਕਰਦੀਆਂ ਉਹਨਾਂ ਵੱਲੋਂ ਵੀ ਮੁਬਾਰਕਾਂ ਆਈਆਂ ਨੇ ਚਲੋ ਤੁਹਾਡੀ ਮਰਜ਼ੀ ਹੈ ਕਿੰਨਾ ਜਵਾਬ ਦੇਣਾ ਦਦੂਵਾਲ ਸਾਹਿਬ ਜੀ ਦਾਦੂਵਾਲ ਸਾਹਿਬ ਇੱਕ ਸਵਾਲ ਇਹ ਹੈਗਾ ਕਿ ਜਿਹੜਾ ਤੁਸੀਂ ਜ਼ਿਕਰ ਕਰ ਲਿਆ ਕਿ ਜਿਹੜਾ ਇੱਕ ਤਾਂ ਇਲਜ਼ਾਮ ਲੱਗੇ ਸੀਗੇ ਕਮੇਟੀ ਬਣਾਤੀ ਤੁਸੀਂ 3 ਮੈਂਬਰੀ ਕਮੇਟੀ ਬਣਾਈ ਸੀ 24 ਘੰਟੇ 'ਚ ਰਿਪੋਰਟ ਲੈਣੀ ਸੀਗੀ ਨਾਮ ਤੁਸੀਂ ਨਹੀਂ ਨਹੀਂ ਲੈਂਦੇ ਪਏਗੇ ਜਿੱਥੇ ਤੱਕ ਮੇਰੀ ਜਾਣਕਾਰੀ ਹੈ ਹਰਪ੍ਰੀਤ ਸਿੰਘ ਨਰੂਲਾ ਨਾਮ ਹੈ ਉਹਨਾਂ ਦਾ ਜੀ ਬਿਲਕੁਲ ਇਹ ਸੁੱਚਾ ਸਿੰਘ ਲੰਗਾਹ ਵਾਲਾ ਕੇਸ ਹੈ ਜਾਂ ਕੁਝ ਹੋਰ ਮਾਮਲਾ ਹੈ ਬਿਲਕੁਲ ਜੀ ਜਿਹੜਾ ਲੰਗਾਹ ਵਾਲਾ ਕੇਸ ਇਹੀ ਕੇਸ ਹੈ ਔਰ ਉਹਨਾਂ ਦੀਆਂ ਫੋਟੋਆਂ ਇੱਕ ਮੈਂਬਰ ਨੇ ਜਿਹੜੇ ਪੋਸਟਰ ਉੱਥੇ ਵਾਇਰਲ ਕੀਤੇ ਸੀਗੇ ਔਰ ਉਸ ਤੋਂ ਬਾਅਦ ਜਿਹੜਾ ਸੀਗਾ ਸੰਗਤਾਂ ਨੇ ਮੰਗ ਪੱਤਰ ਦਿੱਤੇ ਸੀਗੇ ਮੈਨੂੰ ਸੰਗਤਾਂ ਦੇ ਮੰਗ ਪੱਤਰ ਦੇਣ ਤੋਂ ਬਾਅਦ ਮੈਂ 24 ਘੰਟਿਆਂ 'ਚ ਰਿਪੋਰਟ 3 ਮੈਂਬਰੀ ਕਮੇਟੀ ਬਣਾਈ ਵੀ ਉਹਨਾਂ ਦੀ ਜਿਹੜੇ ਉਹਨਾਂ ਦੇ ਸ਼ਹਿਰ ਦੇ ਨਜ਼ਦੀਕ ਸੀ ਤੇ ਉਹਨਾਂ ਦੇ ਦੋਸਤ ਫਰੈਂਡ ਸੀ ਮੈਂ ਕਿਹਾ ਉਹਨਾਂ ਨੂੰ ਵੀ ਇਹ ਕਿਹਾ ਸੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਇਹਦੇ 'ਚ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ ਜੇ ਫੋਟੋਆਂ ਐਡਿਟ ਕੀਤੀਆਂ ਨੇ ਤਾਂ ਐਡਿਟ ਕਹਿ ਦਿਓ ਜੇ ਫੋਟੋਆਂ ਸਹੀ ਆ ਜਾਂ ਸਾਰੀ ਗੱਲਬਾਤ ਸਹੀ ਆ ਤਾਂ ਫਿਰ ਸਹੀ ਕਹਿ ਦਿਓ ਤਾਂ ਉਹਨਾਂ ਨੇ ਸਾਰਾ ਜਿਹੜਾ ਰਿਪੋਰਟ 24 ਦੀ ਬਜਾਏ 16 ਘੰਟਿਆਂ 'ਚ ਮੈਨੂੰ ਰਿਪੋਰਟ ਦਿੱਤੀ ਤੇ ਉਹਦੇ 'ਚ ਦੋਸ਼ੀ ਸਿੱਧ ਕੀਤਾ ਸੀ ਉਸਨੂੰ ਕਿਉਂਕਿ ਉਹ ਸਾਰਾ ਜਾਣਦੇ ਸੀਗੇ ਕਿਉਂਕਿ ਉਹ ਖੁਦ ਹੀ ਮੈਂਬਰ ਉਹਨਾਂ ਦੇ ਕੋਲ ਮੰਨਦਾ ਹੁੰਦਾ ਸੀਗਾ ਕਿ ਇਹ ਸਾਰੀਆਂ ਜਿਹੜੀਆਂ ਕੁਰਹਿਤਾਂ ਨੇ ਉਹ ਖੁਦ ਕਰਦਾ ਹੈ
चलो एक छोटा वक्फा लाऊंगा दादूवाल साहब, वापस आ रहे हैं तुहाडे कोले, ब्रेक तो बाद वापस आके सवाल होणगे, क्योंकि जिस तरीके नाल एक्ट बने हुए है, गुरुद्वारा एक्ट बनया होया, उस तो बाद पंजाब पुनर्गठन एक्ट की गल हुंदी है 1966 की, हरियाणा का जिहड़ा एक्ट बनया होया, उस सारे एक्ट तो बाद हुण मामला सुप्रीम कोर्ट विच विचारधीन है, उत्थे दादूवाल साहब करनगे। वापस आ रहे एक फिर थोड़ा स्वागत करते हैं दादूवाल, अगर किहड़े चैलेंज है सीधा दादूवाल साहब को चलते हैं। दादूवाल साहब, सर मैं जो जिक्र कर रहा गुरुद्वारा एक्ट 1925 का, जो मैं जिक्र करा पंजाब पुनर्गठन एक्ट 1966 का, फिर हरियाणा का 2014 के जो सब कुछ होंगे एक्ट बनता है, सर सवाल यह है कि तुम खुद किया कि सुप्रीम कोर्ट में मामला विचारधीन है, तुम इस सर परस्यू करोगे इस मामले? बिल्कुल जी, सब तो पहला तो असं SGPC अपील करांगे कि जेकर दिल्ली दे विच वसदे सिखां नूं दिल्ली दे गुरुद्वारिआं दा प्रबंध करन दा हक है, महाराष्ट्र विच वखरा बोर्ड है और पटना साहब बिहार तख्त श्री हरिमंदर जी विखे वखरा बोर्ड है, वह सेवा संभाल कर रहे हैं, तो हरियाणे दे सिखां नूं क्यों नहीं हक कि वह अपने गुरुद्वारिआं दी सेवा संभाल कर सकन जी? इस करके वह अपनी अपील जिहड़ी सुप्रीम कोर्ट च वापस लै लैण, जेकर वह नहीं लैंदे ਤਾਂ ਫਿਰ ਅਸੀਂ ਉਹ ਕੇਸ ਨੂੰ ਫੇਸ ਕਰਾਂ। ਅਸੀਂ ਚਾਹੁੰਦੇ ਅਸੀਂ ਆਲ ਇੰਡੀਆ ਗੁਰਦੁਆਰਾ ਐਕਟ ਦੇ ਹਾਮੀ ਆ ਕਿ ਜਾਂ ਤਾਂ ਪੂਰੇ ਇੰਡੀਆ 'ਚ ਪੂਰੇ ਭਾਰਤ ਦੇ ਵਿੱਚ ਸਾਰੇ ਇਤਿਹਾਸਕ ਗੁਰਦੁਆਰਿਆਂ ਦੀ ਇੱਕ ਕਮੇਟੀ ਹੋਵੇ, ਜੇਕਰ ਇਸ ਤਰ੍ਹਾਂ ਨਹੀਂ ਤਾਂ ਫਿਰ ਹਰਿਆਣੇ ਦੇ ਸਿੱਖਾਂ ਨੂੰ ਵੀ ਹੱਕ ਆ ਕਿ ਉਹ ਆਪਣੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਨ, ਤੇ ਉਹਦੇ ਲਈ ਅਸੀਂ ਬੜੇ ਜ਼ੋਰਦਾਰ ਤਰੀਕੇ ਦੇ ਨਾਲ ਫਿਰ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਆਪਣਾ ਕੇਸ ਜਿਹੜਾ ਉਹ ਫਾਈਟ ਕਰਾਂਗੇ ਤੇ ਹਰਿਆਣਾ ਦੇ ਹੱਕ ਵਿੱਚ ਫੈਸਲਾ ਲਿਆਵਾਂਗੇ। ਦਾਦੂਵਾਲ ਸਾਹਿਬ ਇੱਕ ਸਵਾਲ ਹੋਰ ਹੈ ਕਿ जिस तरीके नाल तुसी कह रहे हो कि हरियाणा दे विच वखरा होना चाहिए प्रबंधन का सारा काम, जिवें तुसी दिल्ली की एग्जाम्पल दे रहे हो, तुसी होर बोर्ड की एग्जाम्पल भी दिती है, मेरा सवाल है दादूवाल साहब तुसी पंजाब दे सिखां नूं इह गल कह सकदे हो कि पंजाब विच भी इदां होना चाहिए कि सेंटर दे गलबे चों निकलिया जाए, इदां हो सकदा है, पॉसिबिलिटी है? नहीं देखो, जिहड़ा गुरद्वारिआं दी सेवा संभाल दा काम है ना, गुरद्वारिआं दी सेवा संभाल जिहड़ी आ सारिआं नूं अपना हक है, बाकी जिथे तक केंद्र दी गल हुंदी स्टेटां ने केंद्र दे कोलों अपना जिहड़ा हैगा हिस्सा लैणा हुंदा, स्टेटां ने हिस्सा केंद्र नूं देणा वी, देश दी इक सरकार हुंदी है, हिस्सा देणा वी आ ते हिस्सा लैणा वी आ उहनां दे कोलों, उह इक हैगा राजनीतिक मसला, इह आ धार्मिक मसला, सेवा संभाल गुरद्वारिआं दे प्रबंध दा मसला आ, इह कोई सरकार दा मसला नहीं। तुसीं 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 इह मंग चुकणा चाहुंदे हो कि पंजाब सिख गुरद्वारा मैनेजमेंट एक्ट होना चाहिए? पंजाब विच ही तां गुरुद्वारा साहिबाना दी सेवा संभाल जिहड़ी आ उह कर ही रही है श्रोमणी गुरुद्वारा प्रबंधक कमेटी। श्रोमणी गुरुद्वारा प्रबंधक कमेटी दा जिहड़ा अधिकार खेतर आ उह सेंटर है, सेंटर डील करदा है SGPC या चोणां होण जां कुछ होवे। देखो इसे तरह ही असीं जिहड़ा हैगा हरियाणा वा जां कोई भी, असीं भी सेंटर नूं कहना चाहुंदे आ कि जिहड़ा हैगा जिस तरीके नाल सेवा संभाल, वैसे तां उत्थों जिहड़ी हैगी आ सेंटर नूं गल चक के गुरुद्वारिआं दी सेवा संभाल दा दखल जिहड़ा उह सिखां नूं होणा चाहीदा। देखो मंदरां दा प्रबंध, मस्जिदां दा प्रबंध, चर्चां दा प्रबंध सारे धार्मिक लोग खुद करदे आ, तां फिर इसे तरह गुरुद्वारिआं दा प्रबंध भी तां सिख संगतां नूं निजी तौर ते करना चाहीदा। मैं समझदा वी इहदे च दखल अंदाजी होणी नहीं चाहीदी सगों। दादूवाल साहब तुसीं इस गल नाल सहमत हो कि चोणां जरूर होणियां चाहीदियां? नहीं देखो, सब तो पहली तो सिलैक्शन होंदी है, जे सिलैक्शन तो गल गांह निकलदी आ फिर इलैक्शन होंदी आ, होना तो जिहड़ा गुरु घरां दी सेवा संभाल दा काम आ सिलैक्शन नाल भी जिहड़े बंदे योग आ, हुण चोणां दे नाल तां तुसीं देखदे हो वह बंदे भी आ जांदे जिहड़े रातों रात अमृत छकदे सवेरे मैंबर बन जांदे आ, और बहुत सारे ऐसे सुचे लंगार अगे भी आ तुहाडे सामने चोणां दे नाल तां, पर जे सिलैक्शन होवे तां उह बहुत वधिया, पर जे हुण इलैक्शनां दे राह ते पए होए आ जिन्ना चिर इलैक्शनां चलदियां ने, इहदे च चंगे आदमियां नूं अगे लिआउण वास्ते मैं अपील करनी चाहुंदा कि जिहड़े जिन्हां दा इह खेतर आ प्रचार दा खेतर आ, हुण मैं जदों परसों की गल है संक्रांत का दिन सी गुरुद्वारा साहब पातशाह 6वीं ते 9वीं उत्थे प्रबंधां नूं वेखण गया, तां उत्थे संक्रांत दे दिन भादों दे महीने दी मैं 1 घंटा कथा व्याख्या कीती, ते सारा चीका उत्थे पहलां संगत बहुत घट आंदी सी, पर उत्थे सारे चीके दीयां संगतां आ गईयां ते उह हैरान होए, कहिंदे जी असीं पहली वार देखिआ कि गुरुद्वारा प्रबंधक कमेटी दा प्रधान वी कथा करदा, ਵੀ ਉਹ ਵਿਆਖਿਆ ਕਰ ਰਿਹਾ, ਗੁਰਮਤ ਦੀ ਗੱਲ ਕਰ ਰਿਹਾ, ਸਮਝਾ ਰਿਹਾ, ਨਹੀਂ ਤੇ ਬਹੁਤੇ ਜਿਹੜੇ ਪ੍ਰਧਾਨ ਹੁੰਦੇ ਸਿਰਫ ਪ੍ਰਬੰਧ ਤੱਕ ਸੀਮਤ ਹੁੰਦੇ ਆ, ਧਰਮ ਪ੍ਰਚਾਰ ਤੱਕ ਬਹੁਤ ਘੱਟ ਜਿਹੜੇ ਪ੍ਰਬੰਧਕ ਆ ਉਹ ਸੀਮਤ ਹੁੰਦੇ ਆ। ਸੋ ਇਸ ਤਰ੍ਹਾਂ ਮੈਂ ਚਾਹੁੰਦਾ ਕਿ ਜਿਹੜੇ ਵਧੀਆ ਗੁਰਸਿੱਖ ਜਿਹੜੇ ਆ ਉਹ ਚੁਣ ਕੇ ਲਿਆਉਣੇ ਚਾਹੀਦੇ, ਸਾਡਾ ਧਾਰਮਿਕ ਮਸਲਾ, ਅਸੀਂ ਸਮਝਦੇ ਹਾਂ ਕਿ ਪਿੱਛੇ ਹੀ ਅਸੀਂ ਤਾਂ ਚਲੇ ਗਏ ਹਾਂ ਕਿ ਇਹਦੇ 'ਚ ਸਿਆਸਤ ਜ਼ਿਆਦਾ ਵੜ ਗਈ, ਸਿਆਸੀ ਲੋਕ ਜਿਹੜੇ ਸੀ ਜਿਹੜੇ ਜਿਨ੍ਹਾਂ ਦਾ ਅਧਿਕਾਰ ਖੇਤਰ ਨਹੀਂ ਸੀ ਉਹ ਇਸ ਪ੍ਰਬੰਧ 'ਚ ਆ ਗਏ ਆ, ਇਸ ਕਾਰਨ ਕਰਕੇ ਪ੍ਰਚਾਰ ਘਟਿਆ। ਠੀਕ ਹੈ ਦਾਦੂਵਾਲ ਸਾਹਿਬ, ਇੱਕ ਤੁਸੀਂ ਜਿਹੜੀ ਗੱਲ ਦੱਸੀ ਹੈ ਕਿ SGPC ਦੇ ਮੈਂਬਰ ਆ ਤੁਹਾਡੇ ਅਗੇਂਸਟ ਭੁਗਤੇ ਆ, ਤੁਸੀਂ ਉਹਨਾਂ ਦਾ ਜ਼ਿਕਰ ਵੀ ਕਰ ਰਹੇ ਹੋ, ਸਰ ਦੋ ਹਾਊਸ ਦੇ ਮੈਂਬਰ ਰਹਿ ਸਕਦੇ ਆ ਉਹ, ਤੁਹਾਡੇ ਹਾਊਸ ਵਿੱਚ ਵੀ ਤੇ ਉੱਥੋਂ ਦੇ ਹਾਊਸ ਵਿੱਚ ਵੀ?
नहीं मैं यही गल का इतराज जिहड़ा सीगा चोण अधिकारी दे कोल कीता सी, हुण असीं सरकार दे अग्गे भी इस गल का जिहड़ा हैगा इतराज जिहड़ा रेज करांगे। मौके ते भी असीं SDM दे कोल भी इतराज जिहड़ा सी रेज कीता सीगा कि असीं देखो सुप्रीम कोर्ट च केस फेस कर रहे हां, उत्थे फाइट कर रहे हां, जे SGPC ने सानू सुप्रीम कोर्ट दे राह पाया होया चैलेंज कीता है, ते जे SGPC दे मैंबर साडे विच बैठणगे ते साडे दा सारे भेद जिहड़े आ उह जाहर होणगे कि असीं किस तरह केस फाइट कर रहे, किस तरह केस लड़ रहे हां, साडियां कमियां की आ, साडा जिहड़ा हैगा स्ट्रोंग पास की आ ते वीक पास की आ, सारा वीक पासा की आ उहनां कोले जाएगा सारा। सो इस करके जिहड़ा जिद्दां तुसीं देखो MLA पंजाब दा विधानसभा हरियाणा च नहीं वोट पाउण दा हक रखदा ते हरियाणा दा विधायक MLA जिहड़ा उह पंजाब च नहीं हक रखदा, इसे तरहां जिहड़े SGPC दे उह साडे सत्कारयोग मैंबर उत्थे SGPC च सेवा करन, जिहड़े इत्थे दी कारवाई दा हिस्सा ही नहीं पहलां वी रहे ਤਾਂ ਉਹ ਇੱਥੋਂ ਛੱਡ ਕੇ ਚਲੇ ਗਏ ਸੀ ਤੇ ਉਹਨਾਂ ਨੂੰ ਹੱਕ ਹੀ ਨਹੀਂ ਸੀ, ਤੇ ਇਸ ਕਰਕੇ ਮੈਂ ਚਾਹੁੰਦਾ ਜਿਹੜੇ ਹਰਿਆਣਾ ਕਮੇਟੀ ਦੇ ਉਹ ਹਰਿਆਣਾ ਕਮੇਟੀ ਦੇ ਰਹਿਣ ਤੇ ਜਿਹੜੇ ਅੰਮ੍ਰਿਤਸਰ ਕਮੇਟੀ ਦਰਬਾਰ ਸਾਹਿਬ ਦੇ ਮੈਂਬਰ ਨੇ SGPC ਦੇ ਉਹ ਉੱਥੇ ਸੇਵਾ ਨਿਭਾਉਣ। ਤੇ ਜਦੋਂ ਕੋਰਟ ਵੱਲੋਂ ਕਿਹਾ ਜਾਂਦਾ ਸਟੇਟਸ ਕੋ, ਜਦੋਂ ਸੈਂਟਰ ਵੱਲੋਂ ਐਫੀਡੇਵਿਟ ਦਿੱਤਾ ਜਾਂਦਾ, ਜਦੋਂ ਪੰਜਾਬ ਸਰਕਾਰ ਐਫੀਡੇਵਿਟ ਦੇ ਦਿੰਦੀ ਹੈ ਦਦੂਵਾਲ ਸਾਹਿਬ, ਉਦੋਂ ਸਵਾਲ ਇਹ ਨਹੀਂ ਬਣਦਾ ਕਿ ਸਟੇਟਸ ਕੋ ਦੇ ਤਹਿਤ ਤਾਂ ਫਿਰ ਉਹ ਵੋਟ ਪਾਉਣ ਦੇ ਹੱਕਦਾਰ ਹੈ ਜਾਂ ਨਹੀਂ, ਜਾਂ ਤੁਸੀਂ ਸੁਪਰੀਮ ਕੋਰਟ ਵਿੱਚ ਜਾਂ ਤੁਸੀਂ ਸੁਪਰੀਮ ਕੋਰਟ ਵਿੱਚ ਜਿਹੜਾ ਕੇਸ ਚੱਲਦਾ ਪਿਆ ਉਸ ਦੇ ਵਿੱਚ ਵੀ ਇਹ ਮੁੱਦਾ ਨਾਲ ਜੋੜੋਗੇ? ਦੇਖੋ ਇਹ ਜਿਹੜੀਆਂ ਕੁਝ ਕਾਨੂੰਨੀ ਗੱਲਾਂ ਨੇ, ਮੈਨੂੰ ਪਹਿਲਾਂ ਪਤਾ ਲੱਗਿਆ ਸੀ ਕਿ ਸਰਦਾਰ ਝੀਂਡਾ ਸਾਹਿਬ ਨੇ ਇਸ ਤਰ੍ਹਾਂ ਦਾ ਕੋਈ ਕੇਸ ਜਿਹੜਾ ਸੀ ਹਾਈ ਕੋਰਟ 'ਚ ਫਾਈਲ ਕਰਨ ਦੀ ਗੱਲ ਕੀਤੀ ਸੀ, ਪਰ ਮੈਂ ਉਹਦਾ ਰਿਕਾਰਡ ਦਫ਼ਤਰ ਵਿੱਚੋਂ ਮੰਗਿਆ ਸੀਗਾ ਵੀ ਕੋਈ ਹੋਇਆ ਕਿ ਨਹੀਂ, ਕਿਉਂਕਿ ਸਾਡੇ ਦਫ਼ਤਰ ਦੇ ਵਿੱਚੋਂ ਮੈਨੂੰ ਜੋ ਮੈਂਬਰਾਂ ਨੇ ਦੱਸਿਆ ਕਿ ਉਹ ਹਾਈ ਕੋਰਟ ਦੇ ਵਕੀਲ ਵਾਸਤੇ ਫੀਸ ਗਈ ਸੀ 80,000 ਸਮਥਿੰਗ ਕੁਝ, ਪਰ ਸਾਨੂੰ ਦਫ਼ਤਰ ਨੇ ਇੱਕ ਵੀ ਐਸਾ ਕੋਈ ਨਹੀਂ ਦਿੱਤਾ ਕਿ ਸਬੂਤ ਕਿ ਉੱਥੇ ਕੇਸ ਫਾਈਲ ਹੋਇਆ ਸੀ ਜਾਂ ਨਹੀਂ, ਜਾਂ ਉੱਥੋਂ ਕੋਈ ਡਿਸੀਜਨ ਆਇਆ ਜਾਂ ਜਿਹੜੀ ਆਪਣੀ ਐਪਲੀਕੇਸ਼ਨ ਸੀ ਉਹ ਵਿਡਰਾਅ ਕਰ ਲਈ ਜਾਂ ਕੀ ਹੋਇਆ, ਇਹ ਬਿਲਕੁਲ ਨਹੀਂ ਦਿੱਤਾ। ਮੈਂ ਹੁਣ ਕੋਸ਼ਿਸ਼ ਕਰਾਂਗਾ, ਹੁਣ ਦਫ਼ਤਰ ਦਾ ਪ੍ਰਬੰਧ ਸਾਡੇ ਕੋਲ ਆਇਆ, ਦਫ਼ਤਰ ਦੇ ਰਿਕਾਰਡ ਨੂੰ ਚੈੱਕ ਕਰਾਂਗੇ ਕਿ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਕਿ ਨਹੀਂ, ਜੇ ਨਹੀਂ ਤਾਂ ਅਸੀਂ ਸਰਕਾਰ ਅੱਗੇ ਜ਼ਰੂਰ ਰੱਖਾਂਗੇ ਕਿ ਦੋ ਹਾਊਸ ਦੇ ਜਿਹੜੇ ਮੈਂਬਰ ਆ ਉਹਨਾਂ ਦੀ ਵੋਟ ਜਿਹੜੀ ਆ ਉਹ ਰੱਦ ਕੀਤੀ, ਜਾਂ ਤਾਂ ਉਹ ਹਰਿਆਣਾ ਕਮੇਟੀ 'ਚ ਕੰਮ ਕਰਨ ਅਤੇ ਜਾਂ ਉਹ SGPC 'ਚ ਕੰਮ ਕਰਨ। ਚਲੋ ਇੱਕ ਹੋਰ ਛੋਟਾ ਵਕਫਾ ਲੈਣਾ ਦਦੂਵਾਲ ਸਾਹਿਬ, ਵਾਪਸ ਆਊਂਗਾ। ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇਹ ਸਾਰਾ ਮਾਮਲਾ ਕੋਰਟ ਵਿੱਚ ਵੀ ਹੈਗਾ, ਪਰ ਸਵਾਲ ਇਹ ਹੈਗਾ ਕਿ ਤੁਹਾਡੇ ਅੱਗੇ ਹੋਰ ਚੈਲੰਜ ਬੜੇ ਹੈਗੇ ਆ। ਚੈਲੰਜ ਇਹ ਹੈਗੇ ਕਿ ਹਰਿਆਣਾ ਦੇ ਜਿਹੜੇ ਵੱਡੇ ਗੁਰਦੁਆਰਾ ਸਾਹਿਬਾਨ ਹੈਗੇ ਆ ਉਹ ਤੁਹਾਡੇ ਕੋਲ ਨਹੀਂ ਹੈਗੇ ਗੇ, ਅਤੇ ਜਦੋਂ ਪ੍ਰਬੰਧਨ ਚਲਾਉਣਾ ਹੁੰਦਾ ਤਾਂ ਪ੍ਰਬੰਧਨ ਇਕੱਲਾ ਗੁਰਦੁਆਰਾ ਸਾਹਿਬਾਨਾਂ ਦੇ ਨਾਲ ਨਾਲ ਸਕੂਲ ਕਾਲਜ ਉਹਨਾਂ ਦਾ ਪ੍ਰਬੰਧਨ ਵੀ ਹੁੰਦਾ, ਕੀ ਦਾਦੂਵਾਲ ਸਾਹਿਬ ਉਹਨਾਂ ਪ੍ਰਬੰਧਨ ਵੱਲ ਵੀ ਜਾਣਗੇ, ਉਹਨਾਂ ਨੂੰ ਵੀ ਚੈਲੰਜ ਕੀਤਾ ਜਾਵੇਗਾ ਜਿਹੜੇ SCPC ਦੇ ਅਧੀਨ ਆ? ਸਵਾਲ ਇਹ ਹੈਗਾ ਦਾਦੂਵਾਲ ਸਾਹਿਬ ਅੱਗੇ ਕਿਹੜੀ ਸਿਆਸਤ ਰੋੜਾ ਅੜਕਾ ਸਕਦੀ ਹੈ ਅਤੇ ਕਿਹੜੀ ਸਿਆਸਤ ਨਾਲ ਤੁਰ ਸਕਦੀ ਹੈ? ਹਾਲਾਂਕਿ ਦਾਦੂਵਾਲ ਸਾਹਿਬ ਨੇ ਇਸ ਸਿਆਸਤ ਦਾ ਜਵਾਬ ਨਹੀਂ ਦੇਣਾ, ਮੈਨੂੰ ਵੀ ਪਤਾ, ਪਰ ਵਾਪਸ ਆ ਕੇ ਪੁੱਛੂੰਗਾ ਜ਼ਰੂਰ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਦਾਦੂਵਾਲ, ਅੱਗੇ ਕਿਹੜੇ ਚੱਲੇ? ਬਲਜੀਤ ਸਿੰਘ ਦਾਦੂਵਾਲ ਹੋਰਾਂ ਕੋਲ ਸਿੱਧਾ ਚੱਲਦੇ ਹਾਂ। ਦਾਦੂਵਾਲ ਸਾਹਿਬ, ਮੈਂ ਜਿਹੜਾ ਸਵਾਲ ਛੱਡ ਕੇ ਗਿਆ ਸੀ ਸਰ, ਉਸੇ ਸਵਾਲ ਤੋਂ ਅੱਗੇ ਵਧਾ ਰਿਹਾ। ਸਰ, ਨਾਢਾ ਸਾਹਿਬ, ਤਮਤਾਨ ਸਾਹਿਬ, ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬਾਨ, ਅੰਬਾਲਾ ਵਿੱਚ ਗੁਰਦੁਆਰਾ ਸਾਹਿਬਾਨ, ਹੋਰ ਕਈ ਗੁਰਦੁਆਰਾ ਸਾਹਿਬਾਨ ਜਿਹੜੇ ਇਤਿਹਾਸਿਕ ਗੁਰਦੁਆਰੇ ਆ ਉੱਥੇ, ਜਿਨ੍ਹਾਂ ਦੇ ਕੋਲ SGPC ਦੇ ਫੰਡਸ ਵੀ ਜਾਂਦੇ ਆ ਅਤੇ SGPC ਉਹਨਾਂ ਤੋਂ ਅੱਗੇ ਸਕੂਲ ਕਾਲਜ ਦੇ ਪ੍ਰਬੰਧਨ ਵੀ ਚਲਾਉਂਦੀ ਹੈ, ਦਾਦੂਵਾਲ ਸਾਹਿਬ ਤੁਹਾਡੇ ਲਈ ਬੜਾ ਔਖਾ ਹੋਵੇਗਾ ਇਸ ਸਾਰੇ ਪ੍ਰਬੰਧਨ ਨੂੰ ਚਲਾਉਣਾ, ਕਿਉਂਕਿ ਤੁਹਾਡੇ ਕੋਲ ਲਿਮਿਟਡ ਸੋਰਸਿਸ ਨੇ। ਬਲਜੀਤ ਸਿੰਘ ਦਾਦੂਵਾਲ, ਦੇਖੋ KP ਸਿੰਘ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਹੌਸਲਾ ਹੋਣਾ ਚਾਹੀਦਾ, ਸੰਗਤਾਂ ਦਾ ਸਾਥ ਆ, ਪੂਰੇ ਹਰਿਆਣਾ ਚੋਂ ਫੋਨ ਆ ਰਹੇ, ਵਿਦੇਸ਼ਾਂ ਚੋਂ ਫੋਨ ਆ ਰਹੇ ਆ ਕਿ ਧਰਮ ਪ੍ਰਚਾਰ ਕਰਨ ਵਾਸਤੇ ਹਰਿਆਣੇ ਦੇ ਅੰਦਰ ਅਸੀਂ ਤੁਹਾਡਾ ਪੂਰਾ ਫਾਈਨੈਂਸ਼ਲੀ ਸਹਿਯੋਗ ਕਰਾਂਗੇ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਬਾਕੀ ਜਿੱਥੋਂ ਤੱਕ ਪ੍ਰਬੰਧਾਂ ਦੀ ਗੱਲ ਆ, ਜਦੋਂ ਹਰਿਆਣਾ ਕਮੇਟੀ ਬਣੀ ਸੀ ਅਸੀਂ 5 ਗੁਰਦੁਆਰਿਆਂ ਦਾ ਬੜਾ ਪੀਸਫੁੱਲ ਤਰੀਕੇ ਦੇ ਨਾਲ ਅਸੀਂ ਪ੍ਰਬੰਧ ਸੰਭਾਲਿਆ ਸੀ, ਆਉਣ ਵਾਲੇ ਦਿਨਾਂ 'ਚ ਅਸੀਂ ਬਾਕੀ ਗੁਰਦੁਆਰਿਆਂ ਦਾ ਪ੍ਰਬੰਧ ਵੀ ਪੀਸਫੁੱਲ ਤਰੀਕੇ ਦੇ ਨਾਲ ਸੰਭਾਲਣਾ ਸੀਗਾ, ਪਰ ਸਟੇਟਸ ਕੋ ਲੱਗਣ ਕਰਕੇ ਉਹ ਜਿਹੜਾ ਪ੍ਰਬੰਧ ਸੀ ਵਿਚਾਲੇ ਅਟਕ ਗਿਆ। ਇਸ ਕਾਰਨ ਕਰਕੇ ਕੋਰਟ ਦੇ ਸੁਪਰੀਮ ਕੋਰਟ ਦੇ ਵਿੱਚ ਕੇਸ ਹੈ, ਉਹਦੇ ਤੇ ਡਿਪੈਂਡ ਹੈ ਬਾਕੀ ਗੁਰਦੁਆਰਿਆਂ ਦਾ ਪ੍ਰਬੰਧ ਆਉਣਾ ਤੇ ਪੂਰਾ ਜਿਹੜਾ ਪ੍ਰਬੰਧ ਹਰਿਆਣਾ ਕਮੇਟੀ ਕੋਲੇ ਜਾਣਾ। ਦੂਸਰੀ ਗੱਲ, ਤੁਸੀਂ ਬਜਟ ਦੀ ਗੱਲ ਕੀਤੀ ਹੈ, ਪੈਸੇ ਦੀ ਗੱਲ ਕੀਤੀ ਹੈ, ਜਦੋਂ ਹਰਿਆਣਾ ਕਮੇਟੀ ਦੇ ਇਸ ਕੇਸ ਦੇ ਉੱਤੇ ਸਟੇਟਸ ਕੋ ਹੋਇਆ ਸੀ ਸੁਪਰੀਮ ਕੋਰਟ ਦੇ ਵਿੱਚ, ਤਾਂ ਉਦੋਂ ਇੱਕ ਆਦੇਸ਼ ਹੋਏ ਸੀ ਕਿ ਜੋ ਪਿਛਲਾ ਰਿਕਾਰਡ ਹੈ ਉਹਨੂੰ ਉੱਥੇ ਹੀ ਸੀਲ ਕਰਕੇ ਨਵੇਂ ਅਕਾਊਂਟ ਸਾਰੇ ਗੁਰਦੁਆਰਿਆਂ ਦੇ ਖੋਲੇ ਜਾਣ, SGPC ਦੇ ਵੀ ਤੇ ਹਰਿਆਣਾ ਕਮੇਟੀ ਦੇ ਵੀ, ਤੇ ਇਹਦਾ ਸਾਰਾ ਹਿਸਾਬ ਕਿਤਾਬ ਜਿਹੜਾ ਇੱਥੋਂ ਤੱਕ ਸੀਮਿਤ ਰੱਖਿਆ ਜਾਵੇ, ਹਰਿਆਣੇ ਦਾ ਪੈਸਾ ਪੰਜਾਬ ਦੇ ਜਿਹੜਾ SGPC ਦੇ ਕੋਲ ਨਹੀਂ ਜਾਣਾ ਚਾਹੀਦਾ।
तो इस कारण उन्होंने किन्ना के इस गल ते काम किया, यह तो सदो सानू प्रबंध मिलेगा उदो पता लगेगा कि वह हरियाणे दे विच जिदा गुरद्वारा नाढ़ा साहब आ, धमधान साहब आ, जींद आ, जां पंजोखरा साहब आ, जां मंजी साहब अंबाला, जां कुरशेतर आ, पासाई सेवी, भी इन्हां गुरद्वारियां दे विचों की वह पैसा कढ के लगाए आ कि जां इत्थे ही नवे अकाउंट खुला के वह इत्थे दा प्रबंध कर रहे, तो उस फैसले तो बाद ही पता लगेगा। बाकी जदों प्रचार करना होवे हौसले दी लोड़ आ, असीं पहला इंडिविजुअल तौर ते प्रचार कीता ते दुनिया भर दीआं संगतां ने साडा साथ दित्ता वा, ते हुण जे असीं हरियाणे दे विच प्रचार लई तुरे आ, हरियाणे दीआं संगतां मैनूं इन्ने सिंघ सभावां दे फोन आ रहे आ, इन्नीआं संगतां दे कि असीं तुहानूं धर्म प्रचार लई हरियाणे च पूरा पूरा सहयोग जिहड़ा उह करांगे। दादूवाल साहब जदों इहो जिहे सवाल आउंदे आ, दुख सानूं वी हुंदा इहो जिहे सवाल आउंदे आ, पर इह मामला जदों वी कमेटी दा मामला उठदा ते कहिंदे गोलक दी लड़ाई आ। बिल्कुल इत्थे तो इस तरह की गल नहीं है कोई भी गोलक की लड़ाई, है हरियाणे दे सिखां दी सेवा संभाल दी लड़ाई है कि जे बाकी थावां ते सेवा संभाल उत्थों दे दिल्ली दे सिख, महाराष्ट्र दे सिख, पटना साहब दे सिख कर सकदे, तां पंजाब तों बाद वड्डी गिणती च हरियाणे दे विच सिख आ, उहनां नूं की होया, उह अपनी सेवा संभाल क्यों नहीं कर सकदे। इत्थों दे जिहड़े गुरद्वारा साहब आ उत्थे साडे जिहड़े हरियाणे दे विच कम जिहड़े बच्चे बच्चियां ने पढ़े लिखे उह इत्थे सेवावां निभाउण, इत्थे मुलाजम दे तौर ते उन्हां नूं जिहड़ियां सेवावां मिलण और इत्थों दी सेवा संभालो वधिया, और असीं श्री अकाल तख्त साहिब नूं समर्पित, असीं कोई इह नहीं है कि हरियाणे दे सिख जिहड़े वक्खरी कमेटी बण गई ते कोई अकाल तख्त तों बागी आ, अकाल तख्त साडे सिख प्रभु सत्ता दा केंद्र आ, श्री अकाल तख्त साहिब नूं समर्पित हो के हरियाणा कमेटी जिहड़ी उह कम करेगी। मैनूं मैनूं इह लगदा कि दादूवाल साहब तुहाडे विच बदलाव आ गया कुछ, एक पासे तुसी पैरल जथेदार बन गए सर, मतवाजी जथेदार तुहानूं कहा जा रहा सीगा, हुण दूजे उदो तुसी सारे ने कहा सीगा कि जथेदार मांड जथेदार दादूवाल तुसी सारे ने आपदे उहदे सामने सीगे, हुण तुसी कह रहे हो कि श्री अकाल तख्त साहब वो साडा सर्वोच्च है, जथेदार साहब ही सर्वोच्च है नाल उहनां दे जां नहीं? नहीं देखो जथेदार श्री अकाल तख्त साहब की गल नहीं मैं कर रहा, मैं कर रहा श्री अकाल तख्त साहब की गल, श्री अकाल तख्त साहब नूं असीं समर्पित हाँ, श्री अकाल तख्त साहब तो कोई भी सिख कदे बागी नहीं हुंदा। जदों गलत फैसले आते हैं कई बार जिवें सौदा साहब का माफीनामा सी, उदों असीं अपना रोस प्रोटेस्ट जिहड़ा वो दर्ज कराने हैं, श्री अकाल तख्त साहब तो जो प्रचलित मर्यादा आ उस अनुसार ही हरियाणा कमेटी जिहड़ी काम करेगी, उस अनुसार ही कैलेंडर जारी होएगा, उस अनुसार ही जिहड़ा हैगा एक पंथक जिहड़ा मंथली मैगजीन शुरू होएगा, ते जिहड़ी मर्यादा नित दी उत्थे चलदी है पहलां तो हरियाणा कमेटी बनण तो, उसे तरह कमेटी दे विच मर्यादा च किसे तरह का कोई बदलाव नहीं किया जाएगा। इहदा मतलब कि श्री अकाल तख्त साहब नूं समर्पित एक कमेटी काम करेगी, ये नहीं है कि बलजीत सिंह दादूवाल इंडिविजुअल तौर पर चार पांच गुरुद्वारों का प्रबंध चलाउंदा है ते वो किसी डेरे की मर्यादा जां अपनी कोई संपर्दा की मर्यादा संस्था की मर्यादा चलाएगा, मतलब जो उत्थे प्रबंध सेवा संभाल चलदे मर्यादा उस अनुसार ही चलेगा। डेरा सिरसा ना तुहाडा विवाद रहा दादूवाल साहब, हुण जिहड़ी सिट की नवीं रिपोर्ट आउंदी है उहदे विच भी तुहाडे वर्गे जिहड़ियां लोक हैगे आ उहनां नूं पासे कीता जांदा, सवाल हैगा दादूवाल साहब उत्थे हुण सीधा टकराव होगा? नहीं देखो डेरा सरसे नाल टकरा रहा साडा जदों तक वह जेल दीआं सलाखां पिछे नहीं चले गया, साडा टकरा डेरे दे पैरोकारां नाल नहीं डेरा मुखी नाल सी जिन्हें स्वांग रचिया साडे धर्म च दखल दिता। मैं उस वेले भी कहिंदा सी इह तां साडे भैण भरा इहनां नूं तां प्रचार करके मुड़ असीं वापस लैके आउणा, ते बहुत सारे वापस आए भी, डेरा मुखी जेल दीआं सलाखां पिछे आ, 10-10 साल दी 20 साल दी इक सजा है, उम्र कैद इक है, उस तो बाद एक कतल केस की अजे सुनवाई है, एक उहदे चेलियां नूं नपुंसक करन दा मसला ते बरगाड़ी बेअदबी कांड च नामजद आ, उहदे बाहर आउण दी गल तां लगदी नहीं है, टकरा किहदे नाल करना, जिहड़े उहदे पैरोकार आ उह साडे भैण भरा जिहड़े गुमराह होए सी उहनां नूं प्रचार करके मुड़ असीं मूल धर्मां दे नाल जोड़न दी कोशिश कर रहे। ठीक है चलो चंगी गल है, तुसीं टकरा तो पासा वटिया कि टकरा नहीं होवेगा। सवाल यह हैगा बड़ा सधारण सवाल है दादूवाल साहब, जवाब जे दे दिओ तां चंगा लगेगा, केंद्र सरकार, हरियाणा सरकार ते मौजूदा पंजाब सरकार तीनों सर एक लाइन ते दादूवाल साहब दे नाल खड़े आ? देखो ये तां तुहाडे सामने आ सारा कुछ, तुसीं मीडिया कुछ भी कह सकदे जे साडे नाल इस तरीके नाल खड़े हुण तां सानूं सड़कां ते क्यों बहना पए, सानूं उदण भी 2 घंटे वोटिंग रुकी रही, बाद च मीडिया परेड सानूं करनी पई भी 19 मैंबर आ मेरे नाल खड़े आ, जे 5 गलत वोटां भी भुगता लो ते तां वी जिहड़ा मेरियां वोटां जिहड़ियां ने उह वधदियां ने, तां वी उह 17 ते रहिंदे ने ते असीं 19 ते आ,
बाकी जितों तक सरकारां दा सहयोग आ, चाहे पंजाब सरकार आ, चाहे हरियाणा, चाहे केंद्र सहयोग आ, जिथे साडे हरियाणे दे ही नहीं, मेरियां भावनावां पूरे संसार दे सिखां नाल जुड़ियां ने, गैर सिखां नाल वी, असीं भाईचारे दी सांझी वालता दी अवल अल्लाह नूर पाया जो गुरु साहिब उपदेश उहदे ते कम करदे आ, असीं मानसिक जात सब इक आ पहचान बो ते कम करदे, इस करके किसे वी सरकार चाहे उह पंजाब आ चाहे हरियाणा ते चाहे केंद्र आ, जदों साडे पंथ दा जां कोई वी मसला गुरु घरां दा होऊगा, असीं समें दी सरकार समें दे हाकमां नाल गल्लबात करके ते उहनूं जिहड़ा हैगा उह रिलीफ लैण दी उहदे विच कोशिश करांगे। दादूवाल साहिब मैं सवाल इस करके कीता ਕੀਤਾ ਸੀਗਾ, ਜਿਹੜਾ ਹਰਿਆਣਾ ਕਮੇਟੀ ਦਾ ਮਾਮਲਾ ਹੈ ਉਹਦੇ ਵਿੱਚ ਸਾਰੀਆਂ ਧਿਰਾਂ ਅਤੇ ਉਹ ਸਾਰੀਆਂ ਇੱਕ ਇੱਕ ਪੇਜ 'ਤੇ ਖੜੀਆਂ ਹੋਈਆਂ ਦਿਖਾਈ ਤੁਹਾਨੂੰ ਦੇ ਰਹੀਆਂ। ਪੰਜਾਬ ਸਰਕਾਰ ਨੇ ਵੀ ਹਲਫਨਾਮਾ ਦਿੱਤਾ, ਹਰਿਆਣਾ ਸਰਕਾਰ ਤਾਂ ਪਹਿਲਾਂ ਹੀ ਚਾਹੁੰਦੀ ਹੈ, ਕੇਂਦਰ ਸਰਕਾਰ ਵੀ ਹਲਫਨਾਮਾ ਦੇ ਚੁੱਕੀ ਹੈ। ਦਾਦੂਆ ਸਾਹਿਬ ਇਹ ਚੀਜ਼ ਮੈਨੂੰ ਸਾਫ਼, ਇਹ ਚੀਜ਼ ਮੈਨੂੰ ਸਾਫ਼ ਕਰ ਦਿਓ ਪਲੀਜ਼। ਤੁਹਾਡੀ ਸ਼ਾਇਦ ਮੈਂ ਇਸ ਗਿਆਨ 'ਚ ਵਾਧਾ ਕਰਾਂ, ਸ਼ਾਇਦ ਹਰਿਆਣਾ ਸਰਕਾਰ ਨੇ ਅਜੇ ਤੱਕ ਦਿੱਤਾ ਨਹੀਂ ਹੈ, ਨਾ ਕੇਂਦਰ ਸਰਕਾਰ ਨੇ ਦਿੱਤਾ, ਪੰਜਾਬ ਸਰਕਾਰ ਵੱਲੋਂ ਜ਼ਰੂਰ ਅਸੀਂ ਅਖਬਾਰਾਂ 'ਚ ਪੜ੍ਹਿਆ ਅਤੇ ਉਹਨਾਂ ਨੇ ਆਪਣਾ ਜਿਹੜਾ ਹੈਗਾ ਉਹ ਐਫੀਡੇਟ ਦਿੱਤਾ ਕਿ ਜੇ ਵੱਖਰੀ ਬਣਦੀ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਥੋੜ੍ਹਾ ਜਿਹਾ ਹੋਰ ਗਿਆਨ 'ਚ ਵਾਧਾ ਕਰ ਦਿਓ ਦਾਦੂਵਾਲ ਸਾਹਿਬ, ਥੋੜ੍ਹਾ ਜਿਹਾ ਹੋਰ ਗਿਆਨ 'ਚ ਵਾਧਾ ਕਰ ਦਿਓ। ਹਰਿਆਣਾ ਸਰਕਾਰ ਅਤੇ ਕੇਂਦਰ ਸਰਕਾਰ ਤਿਆਰ ਬੈਠੀ ਹੈ? ਇਹ ਤਾਂ ਸਮਾਂ ਦੱਸੇਗਾ ਜੀ, ਹੁਣ ਜਿਹੜੀ ਇਲੈਕਸ਼ਨ ਹੋਈ ਆ 13 ਤਰੀਕ ਨੂੰ ਰਿਜ਼ਲਟ ਆਇਆ, ਅਸੀਂ ਸਾਰਿਆਂ ਨਾਲ ਗੱਲਬਾਤ ਕਰਾਂਗੇ, ਆਪਣਾ ਵਫਦ ਲੈ ਕੇ ਸਾਰਾ ਹਰਿਆਣਾ ਕਮੇਟੀ ਦੇ ਮੈਂਬਰਾਂ ਦਾ, ਹਰਿਆਣਾ ਸਰਕਾਰ ਨੂੰ ਵੀ ਅਪੀਲ ਕਰਾਂਗੇ ਅਤੇ ਕੇਂਦਰ ਸਰਕਾਰ ਨੂੰ ਵੀ ਅਪੀਲ ਕਰਾਂਗੇ। ਚਲੋ ਇੱਕ ਹੋਰ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਦਦੂਵਾਲ ਸਾਹਿਬ, ਬਹੁਤ ਸਾਰੇ ਸਵਾਲ ਆ ਦਦੂਵਾਲ ਸਾਹਿਬ ਤੋਂ ਪੁੱਛਣੇ ਆ, ਕਿਉਂਕਿ ਇਹ ਪੰਜਾਬ ਹਰਿਆਣਾ ਦੇ ਪੰਥਕ ਮਸਲੇ ਵੀ ਹੈਗੇ ਆ ਅਤੇ ਇਹਨਾਂ ਮਸਲਿਆਂ ਦੇ ਵਿਚਾਲੇ ਜਿਹੜੇ ਸਵਾਲ ਬਣਦੇ ਆ, ਜਿੱਥੋਂ ਬਰਗਾੜੀ ਮੋਰਚਾ ਸ਼ੁਰੂ ਹੁੰਦਾ, ਬਲਜੀਤ ਸਿੰਘ ਦਾਦੂਵਾਲ ਦਾ ਉੱਥੇ ਜ਼ਿਕਰ ਹੁੰਦਾ, ਬਰਗਾੜੀ ਮੋਰਚੇ ਦੇ ਵਿਚਾਲੇ ਹੁਣ ਦਾਦੂਵਾਲ ਅੱਗੇ ਕਿਹੜੇ ਚੈਲੇਂਜ ਆ, ਸਵਾਲ ਇਹ ਸਾਰੇ ਅਸੀਂ ਪੁੱਛਣ ਦੀ ਕੋਸ਼ਿਸ਼ ਕਰ ਰਹੇ ਹਾਂ, ਕੁਝ ਕਲੈਰਿਟੀ ਵੀ ਉਹਨਾਂ ਤੋਂ ਲੈਣੀ ਹੈ, ਪਰ ਇਸ ਕਲੈਰਿਟੀ ਦੇ ਵਿਚਾਲੇ ਉਹਨਾਂ ਦੇ ਜਿਹੜਾ ਭਵਿੱਖ ਦੇ ਰਾਹ ਹੈਗੇ ਆ ਉਸ ਦੇ ਵਿਚਾਲੇ ਸਿਆਸਤ ਕਿਹੜੀ ਹਿੱਸੇਦਾਰੀ ਨਿਭਾਵੇਗੀ, ਕਿਉਂਕਿ ਮਾਮਲਾ ਸਾਰਾ ਸਿਆਸੀ ਹੈ, ਇਕੱਲਾ ਧਾਰਮਿਕ ਨਹੀਂ ਹੈਗਾ, ਇਹ ਗੱਲ ਯਾਦ ਰੱਖਿਓ। ਵਾਪਸ ਆ ਰਹੇ ਇੱਕ ਫਿਰ ਤੁਹਾਡਾ ਸਵਾਗਤ ਕਰਦੇ ਹਾਂ, ਬਲਜੀਤ ਸਿੰਘ ਦਾਦੂਵਾਲ ਸਾਡੇ ਨਾਲ ਹੈਗੇ। ਦਾਦੂਵਾਲ ਸਾਹਿਬ, ਮਤਵਾਜੀ ਜਥੇਦਾਰ ਕਹਾਉਣਾ ਪਸੰਦ ਸੀਗਾ ਜਾਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਕਹਾਉਣਾ ਪਸੰਦ ਹੈ? ਦੇਖੋ ਕੇਪੀ ਸਿੰਘ ਜੀ, ਮੈਂ ਸਿੱਖ ਸੰਗਤਾਂ ਦੇ ਸੇਵਾਦਾਰ, ਚਰਨਾਂ ਦੀ ਧੂੜ ਆ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀਗਾ ਤਪਾਹੇ, ਇਹ ਸੰਗਤਾਂ ਦੇ, ਸੰਗਤਾਂ ਨੇ ਜਥੇਦਾਰ ਕਹਿਣਾ, ਪ੍ਰਧਾਨ ਕਹਿਣਾ, ਸੇਵਾਦਾਰ ਕਹਿਣਾ, ਇਹ ਸੰਗਤਾਂ ਤੇ ਡਿਪੈਂਡ ਆ, ਇਹ ਉਹਦੇ ਸਾਰਾ ਮਾਣ ਸਨਮਾਨ ਇਹ ਸੰਗਤਾਂ ਦਾ ਪੰਥ ਦਾ ਦਿੱਤਾ ਹੈ, ਨਾ ਤਾਂ ਮੈਂ ਸਰਬੱਤ ਖਾਲਸਾ ਜੋ ਜਥੇਦਾਰੀ ਮੰਗੀ ਸੀ ਤੇ ਨਾ ਇੱਥੇ ਪ੍ਰਧਾਨਗੀ ਮੰਗੀ ਸੀ, ਮੈਂਬਰ ਸਾਹਿਬਾਨਾਂ ਨੇ ਉਸ ਦਿਨ ਸਰਬਸੰਮਤੀ ਨਾਲ ਮੇਰੇ ਮਨਾ ਕਰਨ ਦੇ ਬਾਵਜੂਦ ਮੈਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਸੀ, ਤੇ ਉਸ ਤੋਂ ਬਾਅਦ ਜਿਹੜਾ ਪੱਕੇ ਤੌਰ ਵਾਸਤੇ ਵੀ ਸਾਰੇ ਮੈਂਬਰ ਸਾਹਿਬਾਨ ਮੇਰੇ ਕੋਲ ਚੱਲ ਕੇ ਆਏ। ਕੇਪੀ ਸਿੰਘ ਜੀ, ਇਹ ਵੱਖਰੇ ਤਰ੍ਹਾਂ ਦਾ ਇਲੈਕਸ਼ਨ, ਤੁਸੀਂ ਹੈਰਾਨ ਹੋਵੋਗੇ ਕਿ ਇੱਕ ਵੀ ਮੈਂਬਰ ਸਾਹਿਬਾਨ ਦੇ ਘਰ ਮੈਨੂੰ ਵੋਟ ਮੰਗਣ ਨਹੀਂ ਜਾਣਾ ਪਿਆ, ਮੈਂਬਰਾਂ ਨੇ ਕਿਹਾ ਜੀ ਜਥੇਦਾਰ ਸਾਹਿਬ ਤੁਸੀਂ ਵੋਟ ਮੰਗਣ ਸਾਡੇ ਘਰ ਨਹੀਂ ਆਉਣਾ, ਤੁਹਾਨੂੰ ਜਿਤਾ ਕੇ ਮੁੜ ਕੇ ਜਦੋਂ ਅਸੀਂ ਇੱਥੇ ਗੁਰਮਤ ਸਮਾਗਮ ਕਰਾਂਗੇ ਤੇ ਫਿਰ ਤੁਹਾਨੂੰ ਅਸੀਂ ਇਨਵਾਈਟ ਕਰਾਂਗੇ, ਤੁਸੀਂ ਆਉਣਾ ਵਾ। ਤੁਸੀਂ ਹੈਰਾਨ ਹੋਵੋਗੇ ਕਿ ਜਿਹੜਾ ਮੇਰੇ ਅੱਗੇ ਉਮੀਦਵਾਰ ਖੜਾ ਸੀ ਉਹ ਤਿੰਨ ਤਿੰਨ ਚਾਰ ਚਾਰ ਵਾਰ ਬਹੁਤ ਸਾਰੇ ਮੈਂਬਰਾਂ ਨੂੰ ਨਾਲ ਲੈ ਕੇ ਉਹਨਾਂ ਘਰਾਂ 'ਚ ਗਿਆ ਸਾਰੇ ਮੈਂਬਰਾਂ ਦੇ ਕੋਲ, ਪਰ ਫਿਰ ਵੀ ਜਿਹੜੇ ਮੈਂਬਰ ਸਾਹਿਬਾਨ ਸੀ ਉਹ ਮੇਰੇ ਹੱਕ ਵਿੱਚ ਭੁਗਤੇ। ਉਹ ਸਾਰੇ ਮੈਂਬਰਾਂ ਨੇ ਕਿਹਾ ਕਿ ਅਸੀਂ ਧਰਮ ਪ੍ਰਚਾਰ ਚਾਹੁੰਦੇ ਹਾਂ, ਗੁਰੂ ਘਰਾਂ ਦਾ ਸੁਚੱਜਾ ਪ੍ਰਬੰਧ ਚਾਹੁੰਦੇ ਹਾਂ ਤੇ ਸਾਨੂੰ ਤੁਹਾਡੇ ਤੋਂ ਆਸ ਆ, ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ, ਸੰਗਤਾਂ ਤੋਂ ਆਸ਼ੀਰਵਾਦ ਮੰਗਦਾ ਕਿ ਗੁਰੂ ਸਾਹਿਬ ਮੈਨੂੰ ਇਸ ਸੇਵਾ ਦੇ ਵਿੱਚ ਸਫਲ ਕਰਨ ਕਿ ਮੈਂ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ। ਬਾਕੀ ਮੈਂ ਤਾਂ ਸੰਗਤਾਂ ਦਾ ਸੇਵਾਦਾਰ ਹਾਂ, ਨਾ ਮੈਂ ਜਥੇਦਾਰ ਨਾ ਮੈਂ ਪ੍ਰਧਾਨ, ਇਹ ਸੰਗਤਾਂ ਦਾ ਦਿੱਤਾ ਹੋਇਆ ਮਾਣ ਆ, ਜਿਹੜੀ ਸੇਵਾ ਅਸੀਂ ਨਿਭਾਉਣ ਦਾ ਦਿਨ ਰਾਤ ਯਤਨ ਕਰਦੇ ਹਾਂ। ਦਾਦੂਵਾਲ ਸਾਹਿਬ, ਬਰਗਾੜੀ ਮੋਰਚੇ 'ਚ ਵੀ ਮੈਂ ਉੱਥੇ ਤੁਹਾਡੇ ਕੋਲੇ ਜਾ ਕੇ ਆਇਆ ਸੀਗਾ, ਤੁਹਾਡੀ ਸਾਰਿਆਂ ਦੀ ਚਰਚਾ ਵੀ ਕਰਾਈ ਗਈ ਸੀ ਉੱਥੇ, ਮਿਸਟਰ ਮੰਡ ਵੀ ਸੀ, ਤੁਸੀਂ ਵੀ ਸੀਗੇ, ਬੀਰਜਿੰਦਰ ਹਰੀ ਸਾਰੇ ਸੀਗੇ ਜਿੰਨੇ ਸਾਥੀ ਸੀ ਤੁਹਾਡੇ ਨਾਲ। ਤੁਸੀਂ ਉਸ ਦੌਰ ਦੇ ਵਿੱਚੋਂ ਅਤੇ ਅੱਜ ਦੇ ਦੌਰ ਵਿੱਚ ਬੜੇ ਬਦਲੇ ਬਦਲੇ ਹੋਏ ਨਜ਼ਰ ਆ ਰਹੇ ਹੋ ਮੈਨੂੰ ਦਾਦੂਵਾਲ ਸਾਹਿਬ, ਸਵਾਲ ਇਹ ਹੈਗਾ ਕਿ ਤੁਹਾਡੇ 'ਤੇ ਇਲਜ਼ਾਮ ਤੁਹਾਡੇ ਵਿਰੋਧੀਆਂ ਨੇ ਲਾਇਆ ਕਿ ਪੰਜਾਬ ਵਿੱਚ ਸਾਰਾ ਕੁਝ ਕਰਨ ਵਾਲੇ ਦਾਦੂਵਾਲ ਹਰਿਆਣਾ ਕਰਨ ਕੀ ਆਏ ਆ, ਇੱਕ ਸਵਾਲ ਤਾਂ ਇਹ ਹੈ। ਦੂਜਾ ਸਵਾਲ ਇਹ ਹੈ, ਬਰਗਾੜੀ ਮੋਰਚੇ ਦੇ ਵਿੱਚ ਤੁਸੀਂ ਆਪਣੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਸੀ, ਇੱਥੋਂ ਤੱਕ ਕਿ ਤੁਸੀਂ ਖੂਨ ਨਾਲ ਸੁਨੇਹੇ ਵੀ ਦਿੱਤੇ ਆ, ਸਵਾਲ ਇਹ ਹੈਗਾ ਦਾਦੂਵਾਲ ਸਾਹਿਬ, ਉਹ ਤੁਹਾਡੀ ਮੁਹਿੰਮ ਹੁਣ ਖਤਮ ਹੈ? ਬਰਗਾੜੀ ਮੋਰਚਾ ਬੇਅਦਬੀ, ਉਸ ਦਾ ਕੋਈ ਜ਼ਿਕਰ ਨਹੀਂ ਕਰਨਗੇ ਦਾਦੂਵਾਲ ਸਾਹਿਬ, ਹੁਣ ਸਿਰਫ ਹਰਿਆਣੇ ਦੀ ਗੱਲ ਹੋਵੇਗੀ? ਤੁਸੀਂ ਹੈਰਾਨ ਹੋਵੋਗੇ ਕਿ ਕੱਲ ਮੈਂ ਨਾਭਾ ਦੇ ਵਿੱਚ, ਪੰਜਾਬ ਦੇ ਵਿੱਚ ਉਹ ਗੁਰਦੁਆਰਾ ਸਾਹਿਬ ਤੋਂ ਜੋ ਸਰੂਪ ਗੁੰਮ ਹੋਇਆ ਮਹਾਰਾਜ ਦਾ ਦੁਰਲੱਭ, ਮੈਂ 5 ਤਰੀਕ ਨੂੰ ਵੀ ਉੱਥੇ ਪਹੁੰਚਿਆ ਸੀਗਾ, ਮੈਮੋਰੈਂਡਮ ਦਿੱਤਾ ਸੀ, ਕਾਰਵਾਈ ਨਹੀਂ ਕੀਤੀ ਸਰਕਾਰ ਨੇ,
ਤਾਂ ਕੱਲ ਅਸੀਂ ਰੋਡ ਦੇ ਉੱਤੇ ਸਿਖਰ ਦੁਪਹਿਰੇ ਸਵੇਰ ਤੋਂ ਸ਼ਾਮ ਤੱਕ ਜਿਹੜਾ ਉੱਥੇ ਰਹੇ ਆ ਕਾਰਵਾਈ ਬਿਲਕੁਲ ਕਰਵਾ ਠੀਕ ਕੇ ਹੈ ਫੇਰ ਬਿਲਕੁਲ ਆਏ ਠੀਕ ਹੈ ਮੇਰੀਆਂ ਭਾਵਨਾਵਾਂ ਜਿਹੜੀਆਂ ਨੇ ਪੂਰੇ ਸੰਸਾਰ ਦੇ ਮਸਲਿਆਂ ਨਾਲ ਜੁੜੀਆਂ ਬਰਗਾੜੀ ਜਿਹੜਾ ਹੈਗਾ ਉਹ ਅਹਿਮ ਮੁੱਦਾ ਵਾ ਉਹਦੇ ਤੇ ਇਨਸਾਫ ਦੀ ਲੜਾਈ ਲੜੀ ਆ ਲੜ ਰਹੇ ਆ ਦੂਸਰੀ ਗੱਲ ਜਿਹੜੀ ਤੁਸੀਂ ਕਹੀ ਆ ਜਿਹੜੇ ਕਹਿੰਦੇ ਨੇ ਪੰਜਾਬ ਸਿੱਖੋਂ ਹਰਿਆਣੇ ਚ ਆ ਗਏ ਮੈਂ ਉਹਨਾਂ ਵੀਰਾਂ ਦੇ ਗਿਆਨ ਚ ਵਾਧਾ ਕਰਾਂ ਮੈਂ ਤਾਂ 25 ਸਾਲ ਤੋਂ ਬੈਠਾ ਹੀ ਹਰਿਆਣੇ ਚ ਆ ਮੇਰਾ ਹੈੱਡਕੁਆਰਟਰ ਤਾਂ ਹਰਿਆਣੇ ਚ ਆ ਗੁਰਦੁਆਰਾ ਦਾਦੂ ਸਾਹਿਬ ਸਾਹਿਬ ਨੇ 96 ਤੋਂ ਮੈਂ ਇੱਥੋਂ ਪੂਰੀ ਦੁਨੀਆ 'ਚ ਪ੍ਰਚਾਰ ਕਰਨ ਜਾਣਾ ਤੇ ਦੁਨੀਆ 'ਚ ਕਿਤੇ ਮਸਲਾ ਦਿੱਲੀ ਦੇ ਵਿੱਚ ਇੱਕ ਸਿੱਖ ਦਾ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਉਹਦਾ ਕਟਾਪਾ ਕਰਦੇ ਆ ਉਹਦੇ ਤੇ ਤਸ਼ੱਦਦ ਕਰਦੇ ਤੇ ਮੈਂ ਦਿੱਲੀ ਪਹੁੰਚ ਜਾਣਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉਹ ਸਤਾਰਗੰਜ ਯੂਪੀ ਦੇ ਵਿੱਚ ਅਗਨ ਭੇਟ ਕੀਤੇ ਜਾਂਦੇ ਆ ਤੇ ਮੈਂ 12-13 ਘੰਟਿਆਂ ਦਾ ਬਾਏ ਰੋਡ ਸਫ਼ਰ ਕਰਕੇ ਮੈਂ ਯੂਪੀ ਪਹੁੰਚ ਜਾਣਾ ਜਿੱਥੇ ਵੀ ਕਿਤੇ ਕੋਈ ਗੱਲ ਸਿੱਖ ਮਸਲਿਆਂ ਦੀ ਪੰਥ ਦੇ ਮਸਲਿਆਂ ਦੀ ਹੈ ਬਲਜੀਤ ਸਿੰਘ ਦਾਦੂਵਾਲ ਉੱਥੇ ਸੇਵਾਦਾਰ ਬਣ ਕੇ ਹਾਜ਼ਰ ਹੋਇਆ ਸੋ ਇਸ ਕਰਕੇ ਇਹ ਨਾ ਕਹੋ ਤੁਸੀਂ ਬਰਗਾੜੀ ਦੀ ਗੱਲ ਬੰਦ ਹੋ ਗਈ ਜਾਂ ਇਕੱਲੇ ਹਰਿਆਣੇ ਦੀ ਮੇਰੀਆਂ ਭਾਵਨਾਵਾਂ ਪੂਰੇ ਸੰਸਾਰ ਦੇ ਸਿੱਖਾਂ ਨਾਲ ਜੁੜੀਆਂ ਨੇ ਪੂਰੇ ਭਾਰਤ ਦੀਆਂ ਵੱਖ ਵੱਖ ਸਟੇਟਾਂ ਜਿੱਥੇ ਵੀ ਕਿਤੇ ਕੋਈ ਮੁਸ਼ਕਲ ਆਉਂਦੀ ਆ ਮੇਰੇ ਨਾਲ ਸੰਗਤਾਂ ਸੰਪਰਕ ਕਰਦੀਆਂ ਨੇ ਤੇ ਮੈਂ ਉਹਦੇ ਤੇ ਪੂਰਾ ਖਰਾ ਉਤਰਨ ਦੀ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕਰਦਾ ਜਿਹੜਾ ਬਰਗਾੜੀ ਕਾਂਡ ਆ ਉਹਦੇ ਤੇ ਅਸੀਂ ਇਨਸਾਫ਼ ਦੀ ਲੜਾਈ ਲੜੀ ਆ ਤੇ ਲੜ ਰਹੇ ਅੱਜ ਵੀ ਉਸੇ ਤਰ੍ਹਾਂ ਆਵਾਜ਼ ਸਾਡੀ ਬੁਲੰਦ ਆ ਪਹਿਲਾਂ ਬਾਦਲ ਸਰਕਾਰ ਦੇ ਖਿਲਾਫ਼ ਹੁਣ ਕੈਪਟਨ ਸਰਕਾਰ ਦੇ ਕਿ ਇਨਸਾਫ਼ ਪੂਰਾ ਕੀਤਾ ਜਾਵੇ ਅੱਧ ਅਧੂਰਾ ਇਨਸਾਫ਼ ਸਾਨੂੰ ਪ੍ਰਵਾਨ ਨਹੀਂ ਹੈ ਦਾਦੂਆ ਸਾਹਿਬ ਤੁਸੀਂ ਹੁਣ ਵੀ ਗੁਰਦੁਆਰਾ ਦਾਦੂ ਬੈਠੇ ਹੋ ਦਾਦੂ ਸਾਹਿਬ ਬੈਠੇ ਹੋ ਪਰ ਤੁਹਾਡੇ ਵਿਰੋਧੀ ਜਿਹੜਾ ਪ੍ਰਚਾਰ ਕਰਦੇ ਉਹ ਸਵਾਲ ਲੈਣਾ ਬਣਦਾ ਪਰ ਸਵਾਲ ਇਹ ਆ ਸਰ ਕਿ ਹੁਣ ਜਿਹੜਾ ਸਾਰਾ ਕੁਝ ਹੋਇਆ ਉਹ ਸਭ ਦੇ ਵਿਚਾਲੇ ਸਰ ਕਦੇ ਬਰਗਾੜੀ ਮੋਰਚੇ ਦੇ ਵੇਲੇ ਜਾਂ ਹੁਣ ਤੁਹਾਨੂੰ ਕਿਸੇ ਨਾ ਕਿਸੇ ਪਾਰਟੀ ਦਾ ਏਜੰਟ ਕਰਾਰਿਆ ਗਿਆ ਇਹਦਾ ਜਵਾਬ ਕੋਈ ਹੈ ਤੁਹਾਡੇ ਕੋਲੇ ਦੇਖੋ ਅਸੀਂ ਤਾਂ ਗੁਰੂ ਕੇ ਸਿੱਖਾਂ ਦੇ ਏਜੰਟ ਆ ਸਿੱਖੀ ਦੇ ਏਜੰਟ ਆ ਤੁਸੀਂ ਇਹ ਕਹਿ ਸਕਦੇ ਆ ਕਿਸੇ ਪਾਰਟੀਆਂ ਪੂਟੀਆਂ ਦੀ ਨਾ ਅਸੀਂ ਕਦੇ ਮਕਾਣੇ ਗਏ ਆ ਨਾ ਅਸੀਂ ਜਾਂਦੇ ਆ ਹੁਣ ਤੱਕ ਦਾ ਜਿਹੜਾ ਸਾਡਾ ਇਹ ਆਪੋ ਆਪਣੇ ਕਿਆਫੇ ਆ ਜੇ ਉਹਨਾਂ ਲੋਕਾਂ ਦੇ ਨਾਲ ਅਸੀਂ ਤੁਰ ਪਈਏ ਤਾਂ ਅਸੀਂ ਦੁੱਧ ਧੋਤੇ ਆ ਜੇ ਅਸੀਂ ਉਹਨਾਂ ਨਾਲ ਕ੍ਰੀਤੀਆਂ ਖਿਲਾਫ ਬੋਲਦੇ ਆ ਤੇ ਉਹ ਸਾਨੂੰ ਏਜੰਟ ਕਰਾਰ ਦਿੰਦੇ ਆ ਜਦੋਂ ਕਿ ਫੋਟੋਆਂ ਉਹਨਾਂ ਦੀਆਂ ਨੇ ਸਰੋਪੇ ਉਹ ਪਾਉਂਦੇ ਆ ਮੀਟਿੰਗਾਂ ਉਹ ਕਰਦੇ ਆ ਚਾਚੇ ਭਤੀਜੇ ਉਹ ਰਲੇ ਹੋਏ ਆ ਉਹਨਾਂ ਨੇ ਦੇਖੋ ਤੁਸੀਂ ਤੁਹਾਡੇ ਸਾਹਮਣੇ ਆ ਕਿ ਕਾਂਗਰਸ ਨੇ ਅਕਾਲ ਤਖ਼ਤ ਸਾਹਿਬ ਤੇ ਤੋਪਾਂ ਟੈਂਕਾਂ ਨਾਲ ਹਮਲਾ ਕੀਤਾ ਕਰਾਇਆ ਕਿਹਨਾਂ ਨੇ ਆਹ ਖੌਦੀ ਅਕਾਲੀਆਂ ਨੇ ਉਹਨਾਂ ਨੇ ਅਕਾਲ ਤਖ਼ਤ ਸਾਹਿਬ ਦੀ ਇਮਾਰਤ ਨੂੰ ਢਾਇਆ ਇਹਨਾਂ ਨੇ ਸਿਧਾਂਤ ਢਾਏ ਆ ਉਹਨਾਂ ਨੇ ਸਿੱਖਾਂ ਨੂੰ ਮਾਰਿਆ ਇਹਨਾਂ ਨੇ ਸਿੱਖੀ ਨੂੰ ਮਾਰਿਆ ਅਸੀਂ ਤਾਂ ਜਿਹੜੀ ਪੰਥ ਦੀ ਗੱਲ ਕੌਮ ਦੀ ਗੱਲ ਆ ਉਹ ਬੁਲੰਦ ਆਵਾਜ਼ ਨਾਲ ਕੀਤੀ ਆ ਕਰਦੇ ਆ ਨਾ ਅਸੀਂ ਕਾਂਗਰਸ ਦੀ ਮਕਾਣੇ ਜਾਣਾ ਨਾ ਅਸੀਂ ਬਾਦਲਾਂ ਦੀ ਮਕਾਣੇ ਜਾਣਾ ਅਸੀਂ ਤੇ ਆਪਣੀਆਂ ਸਿੱਖ ਸੰਸਥਾਵਾਂ ਸ਼੍ਰੋਮਣੀ ਅਕਾਲੀ ਦਲ ਸਾਡੀ ਸ਼ਹੀਦਾਂ ਦੀ ਜਥੇਬੰਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਹੌਂਦ ਲਿਆਂਦੀ ਸ਼ਹੀਦਾਂ ਦੀ ਜਥੇਬੰਦੀ ਆ ਅਸੀਂ ਮੌਜੂਦਾ ਪ੍ਰਬੰਧ ਤੋਂ ਜਿਹੜਾ ਸਿਸਟਮ ਅੱਜ ਗਰਕ ਗਿਆ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਘਟਾਲਾ ਕਮੇਟੀ ਬਣ ਗਈ ਆ ਕਿ ਲੱਖਾਂ ਦੇ ਇਸ਼ਤਿਹਾਰ ਸੌਦਾ ਸਾਹਿਬ ਦੀ ਮਾਫ਼ੀ ਦੇ ਦੇਣ ਕਦੇ ਸਬਜ਼ੀ ਘਟਾਲਾ ਕਦੇ ਸਰੂਪਾ ਘਟਾਲਾ ਕਦੇ ਉਹਨਾਂ ਦੇ ਹੁਣ 267 ਸਰੂਪ ਗੁਰੂ ਸਾਹਿਬ ਦੇ ਗੁੰਮ ਹੋ ਗਏ ਏਡਾ ਵੱਡਾ ਘਟਾਲਾ ਅਸੀਂ ਇਸ ਸਿਸਟਮ ਦੇ ਖਿਲਾਫ ਆ ਅਸੀਂ ਇਹਨੂੰ ਆਜ਼ਾਦ ਦਾਦੂਆ ਸਾਹਿਬ ਦਾਦੂਆ ਸਾਹਿਬ ਇਸ ਕਾਰਨ ਕਰਕੇ ਉਹ ਸਾਨੂੰ ਡੀਗ੍ਰੇਡ ਕਰਨ ਵਾਸਤੇ ਕਦੇ ਕਿਸੇ ਦੇ ਏਜੰਟ ਜਾਂ ਕਿਸੇ ਦੇ ਕਹਿ ਦੇਣ ਅਸੀਂ ਸਿੱਖ ਹਾਂ ਤੇ ਸੰਗਤਾਂ ਦੇ ਸੇਵਾਦਾਰ ਹਾਂ ਜਿਵੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਿਹਾ ਕਰਦੇ ਸੀ ਜਦੋਂ ਉਹਨਾਂ ਨੂੰ ਕਹਿੰਦੇ ਸੀ ਇਹ ਕਾਂਗਰਸ ਦਾ ਏਜੰਟ ਆ ਤਾਂ ਸੰਤਾਂ ਨੇ ਕਿਹਾ ਸੀ ਕਿ ਅੱਜ ਨਹੀਂ ਮੈਂ ਕਹਿਣਾ ਸਮਾਂ ਦੱਸ ਦੂਗਾ ਕਿ ਕੌਣ ਕਿਹਦੇ ਏਜੰਟ ਆ ਤੇ ਸਮੇਂ ਨੇ ਦੱਸ ਦਿੱਤਾ ਜਿਹੜੇ ਸੰਤਾਂ ਨੂੰ ਏਜੰਟ ਕਹਿੰਦੇ ਉਹਨਾਂ ਕੁੜੀ ਵਿਆਹੀ ਤੇ ਕਾਂਗਰਸੀਆਂ ਦੇ ਮੁੰਡਾ ਵਿਆਹਿਆ ਤੇ ਕਾਂਗਰਸੀਆਂ ਦੇ ਤੇ ਏਜੰਟ ਸੰਤ ਜਰਨੈਲ ਸਿੰਘ ਨੂੰ ਕਹਿੰਦੇ ਸੀ ਦਾਦੂਆ ਸਾਹਿਬ ਇੱਕ ਹੋਰ ਸਵਾਲ ਆ ਤੁਹਾਡੇ ਵਿਰੋਧੀ ਇਹ ਗੱਲ ਵੀ ਕਹਿ ਰਹੇ ਆ ਕਿ ਫੰਡਸ ਪਿੱਛੇ ਤੁਸੀਂ ਬਰਗਾੜੀ ਮੋਰਚੇ 'ਚ ਲੜੇ ਸੀ ਆਪਸ 'ਚ ਤੇ ਹੁਣ ਵੀ ਦਾਦੂਵਾਲ ਸਾਹਿਬ ਹਰੀ ਫੰਡ ਇਕੱਠੇ ਕਰਨ ਗਏ ਆ ਇਹਦਾ ਕੀ ਜਵਾਬ ਦੋਗੇ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਇਹ ਸਭ ਬਣਾਈਆਂ ਫਵਾਵਾਂ ਨੇ ਇੱਕ ਵੀ ਸਿੱਖ ਜਥੇਬੰਦੀ ਜਿਹੜੀ ਉਸ ਮੋਰਚੇ ਦੀ ਸਪੋਰਟਰ ਸੀ ਜਾਂ ਇੱਕ ਵੀ ਜਥੇਦਾਰ ਕਿਸੇ ਨੇ ਇਹ ਗੱਲ ਕਹੀ ਹੋਵੇ ਫੰਡਾਂ ਦੀ ਗੱਲ ਮੀਡੀਆ 'ਚ ਜਿਹੜੇ ਵਿਰੋਧੀ ਲੋਕ ਆ ਉਹਨਾਂ ਨੇ ਫੰਡਾਂ ਦੀਆਂ ਗੱਲਾਂ ਕੀਤੀਆਂ ਸੀ ਇੱਥੇ ਹਰਿਆਣਾ ਕਮੇਟੀ ਵੀ 2014 ਤੋਂ ਮੈਂ ਹੁਣ ਤੱਕ ਜਿੰਨੀਆਂ ਮੀਟਿੰਗਾਂ ਅਟੈਂਡ ਕੀਤੀਆਂ ਹਰਿਆਣਾ ਕਮੇਟੀ ਦੀਆਂ ਮੈਂ 10 ਰੁਪਈਆਂ ਦਾ ਰਵਾਂਦਾਰ ਨਹੀਂ ਤੇ ਹਰ ਮੀਟਿੰਗ ਮੈਨੂੰ 7 ਤੋਂ 8 ਹਜ਼ਾਰ ਦੇ ਵਿੱਚ ਪੈਂਦੀ ਜਦੋਂ 2 ਗੱਡੀਆਂ ਸੇਵਾਦਾਰ ਮੇਰੇ ਨਾਲ ਜਾਂਦੇ ਆ ਸਿੰਘ ਜਿਹੜੇ ਰਹਿੰਦੇ ਆ ਤੇ ਤੁਸੀਂ 6 ਸਾਲਾਂ 'ਚ ਜਿਹੜੀਆਂ ਮੀਟਿੰਗਾਂ ਐਗਜ਼ੈਕਟਿਵ ਦੀਆਂ ਹੋਈਆਂ ਜਾਂ ਜਰਨਲ ਹਾਊਸ ਦੀਆਂ ਹੋਈਆਂ ਜਾਂ ਉਸ ਵੇਲੇ ਕਮੇਟੀ ਬਣਨ ਵੇਲੇ ਹੋਈਆਂ ਲੱਖਾਂ ਰੁਪਈਆਂ ਦਾ ਤਾਂ ਮੈਂ ਤੇਲ ਫੂਕ ਚੁੱਕਾਂ ਸਾਡਾ ਤਾਂ ਸਾਰਾ ਕੁਝ ਹੈ ਹੀ ਸੰਗਤਾਂ ਦਾ ਵਾ ਪਰ ਇੱਥੇ ਫੰਡਾਂ ਫੁੰਡਾਂ ਵਾਲੀ ਗੱਲ ਕੋਈ ਨਹੀਂ ਹੈ ਇਹਦਾ ਜਿਹੜਾ ਪ੍ਰਬੰਧ ਆ 1.5-2 ਕਰੋੜ ਦਾ ਸਾਰਾ ਬਜਟ ਹੈ ਉਹ ਗੁਰੂ ਘਰਾਂ ਦੀ ਸੇਵਾ ਸੰਭਾਲ ਮਸੀਂ ਚੱਲਦੀ ਆ ਸੋ ਇਸ ਕਰਕੇ ਜਿਹੜੇ
इल्जाम लाने वाले उन्हां दी निगाह जिहड़ी आ दादूवाल वल्लों कीते प्रचार प्रसार ते नहीं आ, उन्हां दी निगाह जिहड़ी उन्हां दी मानसिकता पैसियां ते खड़ी फंडां ते खड़ी आ। मेरी कौम एडी अमीर आ, मेरे कोले भावें कुछ भी नहीं पर मैं हुण जे आवाज देवां मेरी कौम नूं तां मैं आथण नूं इत्थे करोड़ां रुपया इकट्ठा कर सकदा। मेरी कौम प्रचार वास्ते मैनूं करोड़ां, मेरियां दो गड्डियां बाजा खाना प्रचार वालियां बादलां ने भन्नियां सी तां मैनूं कौम ने चार लैके दित्तियां ते नाल कहा सीगा कि जे दादूवाल दीआं चार गड्डियां बादल सरकार भन्नूगी ते असीं अठ लैके देवांगे। सो मेरी कौम मेरे नाल खड़ी, पंथ मेरा मेरे नाल खड़ा, इस करके इहो जिहियां गल्लां तां छोटियां ने। तां ठीक है दादू साहब, ਤੁਹਾਡੇ ਸਾਰਿਆਂ ਦਾ ਇੱਕ ਹੀ ਪਲਾਨ ਹੈਗਾ ਕਿ ਬਾਦਲ ਪਰਿਵਾਰ ਨੂੰ ਪਾਸੇ ਕਰਨਾ ਸ਼੍ਰੋਮਣੀ ਕਮੇਟੀ ਤੋਂ। ਉਹਦੇ ਵਿੱਚ ਤੁਹਾਡੇ ਨਾਲ ਜਿਹੜੇ ਹੋਰ ਲੋਕ ਹੈਗੇ ਆ, ਮਿਸਟਰ ਢੀਂਡਸਾ, ਜਹਿਦਾ ਰਣਜੀਤ ਸਿੰਘ ਹਰਾਂ ਦਾ ਜ਼ਿਕਰ ਹੁੰਦਾ, ਮਨਜੀਤ ਸਿੰਘ ਜੀਕਾ ਦਾ ਜ਼ਿਕਰ ਹੁੰਦਾ, ਸਦੇਵ ਸਿੰਘ ਪੌਰ ਦਾ ਜ਼ਿਕਰ ਹੁੰਦਾ, ਮਿਸਟਰ ਫੂਲਕਾ ਦਾ ਜ਼ਿਕਰ ਹੁੰਦਾ, ਮਿਸਟਰ ਸਰਨਾ ਦਾ ਜ਼ਿਕਰ ਹੁੰਦਾ, ਇਹਨਾਂ ਵਿੱਚੋਂ ਕੌਣ ਤੁਹਾਡੇ ਨਾਲ ਆ ਸਰ? ਦੇਖੋ ਮੈਨੂੰ ਸਾਰਿਆਂ ਦੇ ਵੱਲੋਂ ਵਧਾਈ ਆਈ ਆ ਹਰਿਆਣਾ ਕਮੇਟੀ ਦੇ ਪ੍ਰੈਜ਼ੀਡੈਂਟ ਬਣਨ ਦੇ ਉੱਤੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਬਾਦਲਾਂ ਨੂੰ ਬਹੁਤ ਅਪੀਲਾਂ ਕਰਦੇ ਰਹੇ, ਅਸੀਂ ਉਹਨਾਂ ਨੂੰ ਵਫਦ ਲੈ ਲੈ ਮਿਲਦੇ ਰਹੇ ਪੰਥਕ ਮੁੱਦਿਆਂ ਤੇ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਉਹਨਾਂ ਦੇ ਰਾਜ ਵਿੱਚ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਤੇ ਉਹਨਾਂ ਇਨਸਾਫ਼ ਨਹੀਂ ਦਿੱਤਾ, ਇਸ ਕਾਰਨ ਕਰਕੇ ਅਸੀਂ ਬਾਦਲਾਂ ਦਾ, ਜਿੰਨਾ ਉਹਨਾਂ ਨੇ ਸਿੱਖ ਪੰਥ ਨਾਲ ਧੋਖਾ ਕੀਤਾ, ਗਦਾਰੀਆਂ ਕੀਤੀਆਂ ਨੇ ਪੰਥ ਨੂੰ ਪਿੱਠ ਦੇ ਕੇ, ਮੈਂ ਸਵਾਲ ਸਿੱਧਾ ਕਰ ਦੇਣਾ ਦਾਦੂ ਸਾਹਿਬ, ਦਾਦੂ ਸਾਹਿਬ ਇਸ ਕਰਕੇ ਅਸੀਂ ਉਸ ਚੀਜ਼ ਦੇ ਖਿਲਾਫ ਹਾਂ। ਦਾਦੂ ਸਾਹਿਬ ਮੈਂ ਸਵਾਲ ਸਿੱਧਾ ਕਰ ਦੇਣਾ, ਮੁਬਾਰਕਾਂ ਤੁਹਾਨੂੰ ਸਾਰਿਆਂ ਦੀਆਂ ਆਈਆਂ, ਪਰ ਸਵਾਲ ਇਹ ਹੈਗਾ ਸਰ, SGPC ਦੇ ਇਲੈਕਸ਼ਨ ਇਹਨਾਂ ਸਾਰਿਆਂ ਨੇ ਲੜਨੇ ਆ, ਜਦੋਂ ਵੀ ਇਹ ਚੋਣਾਂ ਹੋਣਗੀਆਂ, ਆ ਜਿਹੜਾ ਤੁਹਾਡਾ ਮਾਮਲਾ ਸਾਰਾ ਚੱਲਦਾ ਪਿਆ ਸੁਪਰੀਮ ਕੋਰਟ ਦੇ ਵਿੱਚ, ਜਦੋਂ ਵੀ ਇਹ ਚੋਣਾਂ ਹੋਣਗੀਆਂ ਤੁਸੀਂ ਕਿਹਦੇ ਨਾਲ ਖੜੋਗੇ ਸਰ? ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ, ਬਲਜੀਤ ਸਿੰਘ ਦਾਦੂਵਾਲ ਤੇ ਜਿਹੜੇ ਵੀ ਬਾਦਲ ਪਰਿਵਾਰ ਨੂੰ ਪਾਸੇ ਕਰਨ ਵਾਸਤੇ ਇਹਨਾਂ ਪ੍ਰਬੰਧਾਂ ਦਾ ਸਹੀ ਪ੍ਰਬੰਧ ਚਲਾਉਣ ਵਾਸਤੇ ਸੇਵਾ 'ਚ ਅੱਗੇ ਆਉਣਗੇ, ਮੇਰਾ ਕਲਾਵਾ ਬਹੁਤ ਵੱਡਾ, ਮੈਂ ਸਾਰਿਆਂ ਨੂੰ ਕਲਾਵੇ 'ਚ ਲੈ ਕੇ ਸਾਰਿਆਂ ਨੂੰ ਇਕੱਠੇ ਕਰਕੇ ਚਲਾਉਂਗਾ। ਮਿਸਟਰ ਮਾਨ ਦੀ ਮੁਬਾਰਕ ਆਈ ਤੁਹਾਨੂੰ? ਸਾਰਿਆਂ ਵੱਲੋਂ ਆਈਆਂ ਜੀ, ਲਿਖਤੀ ਮੁਬਾਰਕਾਂ ਆਈਆਂ ਨੇ ਸਾਰਿਆਂ ਮਿਸਟਰ ਮਾਨ ਦੀ ਮੁਬਾਰਕ ਆਈ ਸਰ, ਸਰ ਸਪੈਸਿਫਿਕ ਸਵਾਲ ਆ, ਮਿਸਟਰ ਮਾਨ ਦੀ ਮੁਬਾਰਕ ਆਈ? ਉਹਨਾਂ ਦੇ ਬੇਟੇ ਦੇ ਫੋਨ ਤੋਂ ਮੈਨੂੰ ਮੈਸੇਜ ਆਏ ਹੋਏ ਆ ਮੁਬਾਰਕਾਂ ਦੇ। ਦਾਦੂਵਾਲ ਸਾਹਿਬ ਤੁਸੀਂ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋ ਆਏ ਹੋ? ਨਹੀਂ ਜਾ ਰਹੇ ਹਾਂ ਜੀ, ਅਸੀਂ ਪਲਾਨ ਬਣਾ ਰਹੇ ਹਾਂ, ਅਸੀਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਲੈ ਕੇ, ਕਿਉਂਕਿ ਕੋਰੋਨਾ ਮਹਾਮਾਰੀ ਕਰਕੇ ਵੱਡੇ ਕਾਫਲੇ ਨਹੀਂ ਲਿਜਾਏ ਜਾ ਸਕਦੇ ਤੇ ਇਸ ਕਾਰਨ ਕਰਕੇ ਬਹੁਤ ਜ਼ਿਆਦਾ ਸੰਗਤਾਂ ਜਾਣਾ ਚਾਹੁੰਦੀਆਂ ਨੇ। ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਅਸੀਂ ਨਿਮਾਣੇ ਸਿੱਖ ਦੀ ਤਰ੍ਹਾਂ ਬਹੁਤ ਸੀਮਤ ਜੇ ਮੈਂਬਰ ਜਿਹੜੇ ਅਸੀਂ ਜਾ ਕੇ ਮੱਥਾ ਟੇਕਣਾ ਚਾਹੁੰਦੇ ਹਾਂ, ਆਉਣ ਵਾਲੇ 1-2 ਦਿਨਾਂ ਦੇ ਵਿੱਚ ਅਸੀਂ ਦਰਬਾਰ ਸਾਹਿਬ ਮੱਥਾ ਚਲੋ ਟੇਕਣ ਇਹ ਮੰਚ ਤੁਹਾਨੂੰ ਇਹ ਮੰਚ ਤੁਹਾਨੂੰ ਅਪੀਲ ਕਰਦਾ ਸਰ, ਉੱਥੇ ਕੋਈ ਵੀ ਟਕਰਾਅ ਵਾਲੀ ਸਥਿਤੀ ਨਹੀਂ ਪੈਦਾ ਹੋਣੀ ਚਾਹੀਦੀ। ਇਹੋ ਜੀ ਤਾਂ ਨਾ ਪਹਿਲਾਂ ਕਦੇ ਕੀਤੀ, ਅਸੀਂ ਕਿਹੜਾ ਪਹਿਲੀ ਵਾਰੀ ਦਰਸ਼ਨ ਕਰਨ ਜਾਣਾ ਜੀ, ਅਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਫੈਸਲੇ ਵੀ ਲੈਂਦੇ ਰਹੇ ਹਾਂ ਔਰ ਅਸੀਂ ਦਰਸ਼ਨ ਕਰਨ ਵੀ ਜਾਂਦੇ ਰਹੇ ਹਾਂ, ਕਦੇ ਟਕਰਾਅ ਵਾਲੀ ਸਥਿਤੀ 'ਚ ਤਾਂ ਅਸੀਂ ਪਏ ਨਹੀਂ। ਜਦੋਂ ਸਰਬੱਤ ਖਾਲਸਾ ਹੋਇਆ ਸੀ 10 ਨਵੰਬਰ 2015 ਨੂੰ ਲੱਖਾਂ ਦਾ ਇਕੱਠ ਸੀ, ਕਹਿੰਦੇ ਆਓ ਤੁਹਾਨੂੰ ਅੱਜ ਹੀ ਅਸੀਂ ਪ੍ਰਬੰਧ ਦਵਾ ਕੇ ਸਵਾਵਾਂ ਦੇ ਕੇ ਘਰਾਂ ਨੂੰ ਜਾਣਾ, ਪਰ ਅਸੀਂ ਬੇਨਤੀ ਕੀਤੀ ਸੀ ਅਸੀਂ ਕੋਈ ਗੁਰਮਰਿਆਦਾ 'ਚ ਵਿਗੜ ਨਹੀਂ ਪਾਉਣਾ, ਅਸੀਂ ਟਕਰਾਅ 'ਚ ਨਹੀਂ ਪੈਣਾ ਔਰ ਨਾ ਅੱਜ ਤੱਕ ਅਸੀਂ ਟਕਰਾਅ 'ਚ ਉੱਥੇ ਪਏ ਹਾਂ। ਠੀਕ ਆ ਸਰ, ਤਿੰਨ ਆਖਰੀ ਸਵਾਲ, ਛੋਟਾ ਛੋਟਾ ਜਵਾਬ ਚਾਹੀਦਾ। ਦਸਮ ਗ੍ਰੰਥ ਦੇ ਤੁਸੀਂ ਸਰ ਹਾਮੀ ਹੋ? ਬਿਲਕੁਲ ਜੀ, ਸ੍ਰੀ ਦਸਮ ਗ੍ਰੰਥ ਸਾਹਿਬ ਦੇ ਅਸੀਂ ਬਿਲਕੁਲ, ਅਸੀਂ ਦਮਦਮੀ ਟਕਸਾਲ ਦੇ ਵਿੱਚ ਵਿਦਿਆ ਪ੍ਰਾਪਤ ਕੀਤੀ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਲਾਈ ਹੋਈ ਟਕਸਾਲ ਆ। ਤੁਹਾਨੂੰ ਤੁਸੀਂ ਇਹ ਮੰਗ ਕਰਦੇ ਹੋ ਕਿ ਸਾਰੇ ਕਿਤੇ ਇੱਕ ਰਹਿਤ ਮਰਿਆਦਾ, ਇੱਕ ਸਰ ਰਹਿਤ ਮਰਿਆਦਾ ਹੋਣੀ ਚਾਹੀਦੀ ਹੈ? ਬਿਲਕੁਲ, ਸਾਡਾ ਇਹੀ ਸਭ ਤੋਂ ਪਹਿਲਾਂ, ਜਦੋਂ ਅਸੀਂ ਬਾਦਲ ਪਰਿਵਾਰ ਨੂੰ, ਕਿਉਂਕਿ ਉਹਨਾਂ ਨੇ ਰਾਜਨੀਤੀ ਕੀਤੀ ਇਹਨਾਂ ਮੁੱਦਿਆਂ ਤੇ, ਸਭ ਤੋਂ ਪਹਿਲਾਂ ਅਸੀਂ ਜੇ ਪ੍ਰਬੰਧ ਉਹਨਾਂ ਦਾ ਹਟਾ ਕੇ ਸਹੀ ਪ੍ਰਬੰਧ ਕਰਦੇ ਤੇ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਅਸੀਂ ਪੰਥ ਦੇ ਵਿਦਵਾਨਾਂ ਨੂੰ, ਸਭ ਸੰਪਰਦਾਵਾਂ ਟਕਸਾਲਾਂ ਸਭ ਨੂੰ ਇਕੱਠੇ ਕਰਕੇ ਉੱਥੇ ਇੱਕ ਕਮੇਟੀ ਬਣਾਈਏ ਕਿ ਉਹ ਸਾਰੇ ਨਿਚੋੜ ਵਿਚਾਰ ਚਰਚਾ ਕਰਨ ਤੇ ਜੋ ਨਿਚੋੜ ਆ ਰਹਿਤ ਮਰਿਆਦਾ ਪ੍ਰਵਾਨਿਤ ਸਾਰੇ ਪੰਥ ਦੀ, ਉਹ ਪੰਥ ਦੇ ਸਾਹਮਣੇ ਕੀਤੀ ਜਾਵੇ। ਪ੍ਰਧਾਨ ਮੰਤਰੀ ਸਾਹਿਬ ਨੇ ਜੋ ਗੋਬਿੰਦ ਰਮਾਇਣ ਦਾ ਜ਼ਿਕਰ ਕੀਤਾ ਸਰ, ਉਹਨਾਂ ਤੇ ਤੁਹਾਡਾ ਕਮੈਂਟ? ਦੇਖੋ ਗੱਲਾਂ ਨੂੰ ਸਮਝਣ ਸਮਝਾਉਣ ਦੀ ਗੱਲ ਆ, ਚਾਹੇ ਉਹ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਤੇ ਚਾਹੇ ਉਹ ਗਿਆਨੀ ਇਕਬਾਲ ਸਿੰਘ ਨੇ ਕਿਹਾ ਵਾ, ਇੱਕ ਤਾਂ ਸਮਝਾਉਣ ਦੀ ਕਮੀ ਰਹਿੰਦੀ ਹੈ, ਇੱਕ ਸਮਝਣ ਦੀ ਕਮੀ ਰਹਿੰਦੀ ਹੈ। ਕਈ ਵਾਰੀ ਕੱਟੜਵਾਦ ਦੇ ਵਿੱਚ ਜਾਂ ਵਿਰੋਧ ਦੇ ਵਿੱਚ ਅਸੀਂ ਬਹੁਤ ਗੱਲਾਂ ਭੁੱਲ ਜਾਂਦੇ ਹਾਂ। ਖਾਲਸਾ ਪੰਥ ਵੰਸ਼ਵਾਦ ਵਿੱਚ ਨਹੀਂ ਆ, ਖਾਲਸਾ ਪੰਥ ਪੰਜ ਸਿਰਾਂ ਦੀ ਭੇਟਾ ਲੈ ਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਤੇ ਸ਼ਬਦ ਦੀ ਸ਼ਕਤੀ ਨਾਲ ਪੈਦਾ ਕੀਤਾ ਸੀ, ਪਰ ਜਿਹੜੀ ਇਹ ਗੱਲਾਂ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਵੀ ਜੋ ਬਚਨ ਲਿਖੇ ਹੋਏ ਆ, ਆਖੀਰ ਕਿਤਿਓਂ ਨਾ ਕਿਤਿਓਂ ਤਾਂ ਬੰਸਾਂ ਜਿਹੜੀਆਂ ਚੱਲਦੀਆਂ ਨੇ, ਪਰ ਸਿੱਖ ਪੰਥ ਨਿਆਰਾ, ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ। ਬਾਕੀ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ 24 ਅਵਤਾਰਾਂ ਦੀ ਕਥਾ ਲਿਖੀ ਆ, ਉਹਦੇ 'ਚ ਰਾਮਾ ਅਵਤਾਰ ਵੀ ਹੈ। ਗੋਬਿੰਦ ਰਮਾਇਣ ਨਾਲ ਇਤਫਾਕ ਰੱਖਦੇ ਹੋ ਸਰ?
नहीं देखो गोविंद रामायण की गल नहीं है, गल है रामा अवतार की, श्री दसवें ग्रंथ साहब दे विच रामा अवतार, सर गोविंद रामायण शब्द है, नहीं गोविंद रामायण नहीं, श्री रामा अवतार जिहड़ा हैगा वह श्री दसवें ग्रंथ साहब दे विच है। प्रधानमंत्री साहब ने गलत किया, देखो प्रधानमंत्री साहब जिहड़ी बड़ी वड्डी देश की एक शख्सियत आ, मैं हमेशा ही चाहे कोई भी होवे एमएलए होवे, जिवें पट्टी तो एक एमएलए बोले सी जां अमृतसर तो, मेरी हमेशा यह कोशिश रहिंदी आ कि सारे जिन्हें भी राजनीतिक लोग आ किसी भी पार्टी ना संबंध रखते आ उन्होंने जिहड़ियां धार्मिक गल्लां ने वास्ते बहुत करन तो पहला बहुत ज्यादा ख्याल रखना चाहिए भी किसी तरह का टकरा जिहड़ा वह पैदा ना हो। जिहड़ा गोविंद रामायण के उत्ते जिस तरीके दे नाल गल्लां बातां हो रही है मैं समझदा मंदभागियां ने, इस तरह दियां गल्लां नहीं पहला सानू समझ समझा लैणियां चाहीदियां सारियां गल्लां। सर धार्मिक लोगों को सियासी बयान देने चाहिए है? देखो सिख धर्म दे विच धर्म ते राजनीति इकट्ठे है जी, मीरी पीरी का सिद्धांत आ, असी संत ते सिपाही का जो सतगुर सच्चे पातशाह ने सानू माला ते तरवार दा श्री अकाल तख्त साहब श्री हरिमंदर साहब के सामने दिता, सिख धर्म के अंदर मीरी पीरी दे इकट्ठे आ, धर्म की ताबिया राजनीति चलनी चाहिए है। पिछले समय च यही साढ़े च गिरावट आई कि राजनीति की ताबिया धर्म कर दिता, जो साड़ी कोशिश आ कि असी धर्म की ताबिया राजनीति करिए क्योंकि राज बिना न धर्म चले हैं, धर्म बिना सब दले मले हैं, राज भी होवे राजनीति भी होवे पर धर्म दी ताबिया होवे, जिवें शेरे पंजाब महाराजा रणजीत सिंह दे वेले जां राजा जनक दे वेले सी। चलो बहुत धन्यवाद बलजीत सिंह दादूवाल तुहाडा इन्हां सारे सवालों दे जवाब देने दे लई। धन्यवाद जी तुहाडा, तुहाडे चैनल दा ते सारियां संगतां स्रोतियां दा। वाहिगुरू जी का खालसा वाहिगुरू जी की फतेह जी। चलो तुहाडी फतेह कबूल है जी। इह सन बलजीत सिंह दादूवाल जिन्हां दे अगे बहुत सारे सवाल असीं रखे आ, इन्हां अगे बहुत सारे इम्तिहान है, इन्हें इम्तिहानों के बलजीत सिंह दादूवाल किन्ने पास होंगे किन्ने फेल होंगे इसका लेखा जोखा समय समय सिर पर मंगया जाएगा, पर इस सारे मामले के सियासत है बहुत बड़ा रोल निभावेगी, चाहे वह हरियाणा दी विधानसभा चोणा होन, चाहे वह हरियाणा दी लोक सभा चोणा होन, चाहे वह दिल्ली दी चोणा होन, चाहे वह SGPC दी चोणा होन, चाहे वह पंजाब दी चोणा होन, हर किते यह पूरा मामला पकेगा। इस पूरे मामले के सिख किते वंडे ना जान, कौम नूं खदशा ते कौम नूं जिहड़ी लीडरशिप बनती है की है उस करके सवाल उठते हैं, पर असल मामला गुरुद्वारा के प्रबंधा का गुरुद्वारा की सेवा संभालता है, पर उन्होंने मामले के विचाले जोड़े स्कूल कॉलेज या जोड़े एजुकेशन है एजुकेशन इंस्टीट्यूट है जड़िया इन्ह जथेबंदियों ने चलाने उन्होंने ये तड़ा की करेगा। दादूवाल अगे बहुत चैलेंज है तो इन्होंने चैलेंज के अगे वार वार सवाल आने तो वह सवाल असं पूछते रहेंगे। आज लिए धन्यवाद।